सतनाम श्री वाहे गुरु जी उदरण हार संत की निंदा नानका बहर अवतारे आनंद गुण निदान गुरु गरीब नवाज जियो सारी संगत बोलना जी सतनाम श्री वाहे गुरु जी Oh,
तू जी वाहेगुरु वाहेगुरु वाहेगुरु। कबीर सेवा को दोए भले एक संत एक राम राम जो दाता मुक्त को संत जपावे नाम। हाजरा हजूर जहराज होर सर्व कला भरपूर बाणी के बोए चबर छत्र तख्त दे मालक मालक कहे नाथ जुगो जुग अटल धन सतगुरु श्री गुरु ग्रंथ साहिब महाराज। तिन्हां दी पावन पवित्र गोद विच सजे बैठे गुरु के प्यार वालो एकाग्रता बनाओ फतेह दा जोग उतर दे के दसरन धनवादी बनाओ फतेह अर्ज करन तो पहला कोई रंग बनाउन तो पहला कोई ढंग बनाउन तो पहला कोई गीत गाउन तो पहला कोई प्रीत पाउन तो पहला इतिहास कहन तो पहला इतिहास कहन तो पहला कोई वार कहन तो पहला कोई प्रचार करन तो पहला दोवें हाथ जोड़ के नम्रता सहित बेनती करन लगा। और आपां वैसे भी सिख बेनतियां करन जोगे रह गए जे सच्ची पुछो तां। एक गल अज सिख जगत विच चिंता दा विशा बनदी जा रही है ओ केड़ी गल मैं अक्सर दवाना विच जाना ते मैनू चिट्टियां दाड़ियां वाले बजुर्ग मिलदे ने इन्हां ने ते पहला बड़ा कुछ सुनिया इन्हां नू खुद नू बड़ा कुछ आउंदा इन्हां कोलों सिख के असीं सुणाउण जोगे हो गए आ। लोड़ तां अज नवीं पीढ़ी नू कुछ दसण दी है। कोई कसर नहीं छड़ी प्रबंधकां ने धन गुरु ग्रंथ साहिब महाराजां दा अदब सत्कार शंगार करन विच कोई कसर नहीं छड़ी प्रबंधकां ने। आउण वालियां सिख संगतां दे बैठण वास्ते इत्थे गद्दियां दा प्रबंध होया पखे चल रहे ने बाहर चाह पानी दे लंगर चल रहे ने उठदे नूं प्रशादा मिलदा कोई कसर नहीं छड़ी प्रबंध विच ते चिंता दा विशा किहड़ा। आखिर कद तक आ सुनियां दरियां आ सुन्ने दवान उड़ीकते रहेंगे नौजवानों के अज 25 तो 40 साल तक दे वर्ग वाला नौजवान दवाना विच नजर नहीं आता आता तो कुट्टा माटा होगा। यह चिंता का विशा सिख जगत वास्ते। मैं आ रहा सा गड्डी लागे तो गड्डी लंघनी औखी सी अगले पासों सड़क तो इन्नी भीड़ लगी है संगत की तो जो दवान वालिया झाती मारने तो गिणती मिणती की संगत नजर आती है। ये तुहाडे नगर की गल नहीं मैं हर नगर में जाना उतों दियां बातां 364 दिन बाद आप जी यह समागम कराउंदे हो 364 दिन बाद आपां नूं रल बैठण दा समां बणदा ते असीं फिर भी आण के आ बाहर दुकानां दे उत्ते अपने बच्चों नूं लै के कोई खिडौने खरीदण लग्गा कोई बंगां चूड़ियां खरीदण लग्गा अद हो गई है सिख दा जीवन ये। असीं एडी एडी दूरों प्रबंधक जनां ने प्रचारकां नूं तुहाडे वास्ते सद्दिया सरकार स्कूल खोल सकती है प्रबंधक प्रचार सद सकते ने हुण सरकार ने स्कूल खोले है उहदे विच बच्चों पढ़न भेजना कि नहीं भेजना यह अपने ते है सरकार का दोष तो नहीं ना ते प्रबंधक उपराला कर सकते ने कि चंगे प्रचारक तुहाडे सन्मुख किए जाण ते उस प्रचार नूं सुनन वास्ते संगत ने आना कि नहीं आना यह तो संगत ते है ना जी। गुरु बाबा कृपा करे संगत विच तीन प्रकार के मनुख आउंदे ने जिहड़े मेरी आवाज़ नूं बाहर सुणदे ने मेरी गल नूं ध्यान नाल सुन लिया जे गुरु बाबा तुहाडे ते रहमत करे कदे कृपा करे तुहाडे ते कदे साडा प्यार गुरु दे चरणां नाल बणावे भलिया तेरी मां ने भी तैनूं कदे ऐसी प्यार तो जी आवाज़ मार के नहीं सुत्ते नूं ठालिया होगा तेरे बाप ने भी कदे तैनूं मैं प्यार पिछे बोल बोल के नहीं उठालिया होगा जिन्हें प्यार भेजे बोल तेरे वास्ते गुरु बोलदा प्यो भी कहता वे उठ पा सूरज सिर ते चढ़ाया तेरी अख नहीं खुल गई मां भी कहती है वे उठ पा ते स्कूल जाना बस बाहर आ गई है पर गुरु ऐसा नहीं कहता। गुरु रोज अमृत वेले तेनू ऐसे प्यार भेजे बोल बोलदा है आवो हो सिख सत गुरु के प्यार हो गावो सच्ची बाणी गावो सच्ची बाणी उन्हें प्यार हो क्या एक जगह नहीं क्या बार बार क्या आवो मीत प्यारे मंगल गावो नारे वो तुहानू प्यारे कहिंदा है तुहानू मित्र कहिंदा है अपने भाई कहिंदा है कदे परिवार दे जीआं ने भी इन्ने प्यार भजे बोलां दे नाल तुहानू नहीं बुलाया होवेगा जिन्ने प्यार भजे बोलां दे नाल तुहानू तुहाडा गुरु बुला रहा है ते जे फिर भी सिख ना सुने प्यार की बात ते फिर घाट किहदे विच आ जी। संगत विच आउण वालों की गिणती तीन प्रकार की है तुसी सारे कर्मां वाले हो जिन्ने बैठे हो काफ़ी लंबे समय तो बैठे हो मैं लाइव देखता आया प्रोग्राम रास्ते बहुत लंबे समय तो जुड़े बैठे हो
संगत में आने वाले की गिणती है तीन प्रकार की, एक होंगे ने गुरमुख, एक होंगे ने मनमुख, एक होंगे ने बेमुख। जिहड़े खास करके बाहर घूमते हैं उन्हां प्रति मेरी बेनती है, गुरमुख जन घरों समय कटता है, वह दीवान में आ के बहिंदा है, कुछ सुन का यतन करता वह गुरमुख बन जाता। गुरमुख लाहा लै गए मनमुख चले मूल गवाए, मूल गवाए मनमुख घरों आ जाता, दीवान में भी बह जाता, ना आप कुछ सुनना ना नाल देनू कुछ सुन देना, बैठिया गल्लां बातां करी जानियां, हिसाब किताब लाई जाने, प्रचारकां दीआं कमियां लभी जाणियां जां प्रबंधकां दीआं कमियां गिणी जाणियां, यह मनमुखां दा काम है। बेमुख बेमुख घरों आ जाता, दीवान विच नहीं पहुंचता, चाह पानी पीता, लंगर प्रशादा छकिया, कोई इधर घूम के मुड़ गया, कोई उधर घूम के मुड़ गया, उन्होंने बाबत पातशाह की बाणी कहती है बेमुख होए राम ते लगन जन्म बजोग। लगन जन्म बजोग, तुसी केड़ी केड़ी श्रेणी में दाखला लेना भाई, अगलिया गल्लां मैं तुहाडे ते छड्डियां, तुसी गुरु कोले बैठ के गुरमुख बनना के अपनिया गल्लां करके मनमुख बनना, जां बाहर घूम के बेमुख रहना, अगलिया गल्लां मैं तुहाडे ते छड्ड दिंदा। जिहड़े हाले भी बाहर खड़ोते ने उन्हां प्रति बेनती है, ओ दिन याद करो जदों नौ महीने आपां अपने घर दा एक कुंडा खोलण तों डरदे सी, जदों करोना नां दी बीमारी चली सी, अपने घर दा दरवाजा खोलण तों डर लगदा सी, उदण असीं भी सोचदे सी, तुसीं भी सोचदे सी, हाए रबाब कदे सजणगे दीवान, कदे लगणगियां पंगतां, कदे छकांगे प्रशादा पंगत विच बैठ के, असी सोचते सां कदे चलणगे दीवान, सुनावांगे किसे नूं, सुनेगा कोई, बिन भागा सतसंग ना लभे बिन संगत मैल, चंगिया भागा तो बगैर सतसंग दीआं घड़ियां नसीब नहीं हुंदीआं। इहदा मतलब अठ नौ महीने अपने भाग माड़े रहे, किसे ने सतसंग नहीं कीता, ते अज सच्चे पातशाह ने कृपा कीती है, उदन आप लेलड़िया करते अरदासा करते वाहगुरु कि रंग बहारा उदा दियाँ फिर कर दे जिदा दियाँ पहला सी, ते अरदासा बेनती थोड़िया प्रवान हुई, तो हूँ भी आप रब को आने वास्ते डर लगता, हूँ भी गुरु को बहद्या डर लगता। आओ जिन्हें भी माई भाई आप जी गुरु दरबार में सुबह तो लै करके हूँ तक बैठे हो, वाहगुरु तुहाडियां हाजरियां दर ते प्रवान करे, तुहाडे लई मैं अरदास बेनती करदा कि सतगुरु तुहानू होर भी लंबा समा अपनी गोद विच बिठा के कुछ सुनने का बल बख्शिश करे, ते मेरे लिए अरदास कर दिओ कि सच्चा पातशाह अपने चरणों में खड़े होकर के मैनू कुछ कहण का बल बख्शिश करे। जिन्हें भी माई भाई बैठे हो आओ रसना पवित्र करिए, साडी ते तुहाडी सांझ बन जावे, गुरु के चरणों में अपना प्यार बन जाए, एक बार फतेह बुला के दो बारी वाहगुरु शब्द कहने का यत्न करिए, चार अखरों का जोड़ है वाहगुरु शब्द, क्योंकि फतेह सिमरन है, सिमरन वह प्राणी करता जिहदे उत्ते गुरु की कृपा होवे, जिहड़े गज के फतेह बुलाउणगे अंदाजा ला लो साडे उत्ते गुरु की कृपा है, जिहड़े फतेह बुलाउण तों वांझे रह गए वह अपने आप अंदाजा ला सकदे कि साडे उत्ते हाले गुरु की कृपा होई नहीं। सतगुरु अपने सारिआं ते कृपा बना के रखे, चार अखरां दा जोड़ है वाहगुरु शब्द, वाह वाह वास देव का जाप, हा हर का वड्डा प्रताप, गग्गा गोबिंद गुणी निधान, रारा राम नाम प्रधान, वाहगुरु मंत्र के अखर चार, जो जन जपै सो उतरै पार, जेड़ा चार अखर नहीं कह सकता सुख दुनिया दे नहीं ले सकता, हर जियो गुफा अंदर आके बाजा पवन बजाया, बजाया बाजा पाउन नौ द्वारे प्रगट की दसवा गुप्त रखाया, गुप्त रखाया, ए उस प्रभु पिता परमात्मा का रखिया बाजा बजदा हर बंदे विच बजदा, जो आप बोलन का यतन करते हैं अंदरों आवाज आउंदी है, ए आवाज रूपी बाजा दिन ते रात बज रहा, ए कैदी कृपा वाहिगुरु दी अकाल पुरख दी, इस बाजे नू निरंतर बजदा रखण वास्ते लोकी लखां रुपया चक्की फिरदे ने, तुसी आखोगे किवें, रब ना करे कोई शरीर ढिल्ला मठा हो जावे, किसे दे सट जोट लग जावे, रिश्तेदार दुहाइयां पाउण लग जांदे ने, इहदे बराबर पैसे पा दिओ, ये मरना नहीं चाहिदा, ये बचना चाहिदा, काम भावें अगला दवानी का ना करे तो बैठा साडे नाल गल्लां करन जोगा चाहिदा, इहदा मतलब आपां बाजा बजदा सुनना चाहुंदे आ, आपां बाजा बजदा सुनना चाहुंदे आ, पर जिस वाहिगुरु की कृपा दे नाल, जिस अकाल पुरख की कृपा दे नाल इह बाजा दिन ते रात बज रहा, जे उहदा ही ना लैण वास्ते ना बजे फिर ते लानत है ना मनुखा दे हीरे। पर एक गल होर याद रखियो, जिदन ओदा रखिया बाजा बजड़ो बंद हो गया ना, क्योंकि इस बाजे का कंट्रोल ओदे हाथ विच है, जिदन ओदा रखिया बाजा बजड़ो बंद हो गया, फिर सद लो जिने मर्जी डॉक्टर ते भजा लो जिनी मर्जी एंबूलेंस, फिर नहीं बोलता, फिर नहीं बोलता,
ਜਦੋਂ ਵੀ ਸੰਗਤ ਵਿੱਚ ਜੁੜਦੇ ਆ, ਬਹਿੰਦੇ ਆ, ਉੱਠਦੇ ਆ, ਉਦੋਂ ਗੱਜ ਕੇ ਫਤਿਹ ਦੀ ਸਾਂਝ ਪਾ ਕਰੋ। ਦੋ ਸਾਹ ਆਪਣੇ ਆਪ ਲੇਖੇ ਵਿੱਚ ਲੱਗ ਜਾਂਦੇ ਨੇ। ਵਾਹਿਗੁਰੂ ਤੁਹਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਾਂ ਨੂੰ ਸਾਜਿਆ। ਸਿੰਘ ਸਿੰਘ ਤੇ ਸਿੰਘ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀ ਕੱਢਿਆ? ਸ਼ੇਰ। ਸ਼ੇਰ ਤਾਂ ਸ਼ੇਰ ਫਿਰ ਪਿਆਰੇ ਉਹ ਦਹਾੜਾ ਪਾਉਂਦਾ ਹੀ ਚੰਗਾ ਲੱਗਦਾ ਹੈ। ਸ਼ੇਰਾਂ ਦੇ ਜਵਾਨੇ ਚੋਂ ਨਿਕਲੇ ਗਰਜ ਸਦਾ ਤੇ ਮਿਉਂ ਮਿਉਂ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ। ਦੋ ਸਿੰਘ ਆਪੋ ਵਿੱਚ ਹੀ ਫਤਿਹ ਦੀ ਸਾਂਝ ਪਾਉਂਦੇ, ਹੁੰਦਾ ਨੀ ਉਹ ਫਾਇਦਾ ਕਿ ਬੁਲਾਈ ਫਤਿਹ ਬਿੱਲੀ ਦਾ। ਉਹ ਜਿੱਥੇ ਜਾ ਕੇ ਗੱਜ ਗੱਜ ਸਿੰਘਾਂ ਨੇ ਬੁਲਾਈ ਫਤਿਹ, ਕਣ ਕਣ ਬੋਲਦਾ ਲਾਹੌਰ ਅਤੇ ਦਿੱਲੀ ਦਾ। ਜਿਹਦੀ ਜਵਾਨ ਚ ਫਤਿਹ ਉਹਦੀ ਜਹਾਨ ਚ ਫਤਿਹ, ਜਿਹਦੀ ਬੁੱਲਾਂ ਚ ਫਤਿਹ ਉਹਦੀ ਕੁੱਲਾਂ ਚ ਫਤਿਹ, ਜਿਹਦੀ ਰਾਗ ਚ ਫਤਿਹ ਉਹਦੀ ਜਗ ਚ ਫਤਿਹ। ਜਿਹੜਾ ਬੁਲਾਉਂਦਾ ਢਿੱਲੀ ਫਤਿਹ ਉਹਨੂੰ ਕਦੇ ਨਾ ਮਿਲੀ ਫਤਿਹ, ਜਿਹੜਾ ਫਤਿਹ ਬੁਲਾਉਂਦਾ ਗੱਜ ਕੇ ਉਹਨੂੰ ਫਤਿਹ ਮਿਲਦੀ ਹੈ ਭੱਜ ਕੇ। ਫਿਰ ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਨਾਮ ਜਪੀਏ ਪਰ ਪਿਆਰੇ ਸੇ ਆਸਨ ਸੋਹਿ ਚਬਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦ ਦਾ ਸਹੀ ਨਗਰ ਉਜਾੜੀ ਜੀ। ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ ਆਪ ਸਾਰੇ ਨਗਰ ਨਿਵਾਸੀਆਂ ਦੇ ਉੱਤੇ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਪਿੰਡ ਲਾਖਣਾ ਅਵਧੂਤ ਸਾਧੂ ਸੰਤ ਮਹਾਂਪੁਰਖ ਨਾਮ ਬਾਣੀ ਦੇ ਰਸੀਏ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਦੀ ਪਵਿੱਤਰ ਯਾਦ ਆਪ ਜੀ ਗੁਰੂ ਕੇ ਪਿਆਰੇ ਜੁੜੇ ਬੈਠੇ ਹੋ। ਐਸੇ ਐਸੇ ਸੰਤ ਜਨ ਨਾ ਤੁਹਾਡੇ ਬਣਾਇਆ ਤੇ ਬਣਦੇ, ਨਾ ਸਾਡੇ ਬਣਾਇਆ ਤੇ ਬਣਦੇ ਆ। ਧੁਰ ਦਰਗਾਹੋਂ ਆਉਂਦੇ ਨੇ ਰੱਬ ਦੇ ਪਿਆਰੇ, ਆਪ ਨਾਮ ਜਪਦੇ ਨੇ, ਹੋਰਾਂ ਨੂੰ ਨਾਮ ਜਪਾਉਂਦੇ ਨੇ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਇੱਕ ਸੰਸਾਰ ਵਿੱਚ ਵਿਚਰ ਕੇ ਨਾਮ ਨਾਲ ਖੱਟ ਜਾਂਦੇ ਨੇ। ਇੱਕ ਨਾਮ ਬਾਣੀ ਦਾ ਰਸੀਏ ਤੇ ਇੱਕ ਭੰਡਾਰੇ ਵੀ ਚਲਾਉਂਦੇ ਨੇ, ਸੇਵਾਦਾਰ ਵੀ ਬਣ ਜਾਂਦੇ ਨੇ। ਵਾਹਿਗੁਰੂ ਕਿਰਪਾ ਕਰੇ ਤੁਹਾਡੇ ਸਾਰਿਆਂ ਤੇ, ਆਪ ਜੀਆਂ ਦਾ ਇਲਾਕਾ, ਇਹ ਰੰਗ ਰਤੀਆਂ ਰੂਹਾਂ ਦੇ ਦਰਸ਼ਨ ਦਾਰੇ ਜਿਨ੍ਹਾਂ ਨੇ ਕੀਤੇ। ਇਸ ਧਰਤੀ ਦਾ ਕਣ ਕਣ ਪੂਜਣ ਯੋਗ ਹੈ ਜਿੱਥੇ ਇਹੋ ਜਿਹਾ ਨਾਮ ਬਾਣੀ ਦੇ ਰਸੀਏ ਗੁਰੂ ਕੇ ਪਿਆਰ ਵਾਲੇ ਸੰਤ ਮਹਾਂਪੁਰਖਾਂ ਨੇ ਚਰਨ ਪਾਏ। ਗੁਰੂ ਬਾਬਾ ਕਿਰਪਾ ਕਰੇ, ਅੱਜ ਦੀ ਦੁਨੀਆ ਲਿਬਾਸ ਪਹਿਨਣ ਵਾਲਿਆਂ ਨੂੰ ਸੰਤ ਕਹਿੰਦੀ ਹੈ। ਕਿਸੇ ਨੇ ਚਿੱਟੇ ਪਾ ਲਏ, ਲੋਕਾਂ ਨੇ ਬਾਬਾ ਜੀ ਕਹਿ ਦਿੱਤਾ। ਕਿਸੇ ਨੇ ਕਾਲੇ ਪਾ ਲਏ, ਲੋਕਾਂ ਨੇ ਸੰਤ ਜੀ ਕਹਿ ਦਿੱਤਾ। ਕਿਸੇ ਨੇ ਭਗਵੇਂ ਪਾ ਲਏ, ਲੋਕਾਂ ਨੇ ਸੰਤ ਜੀ ਕਹਿ ਦਿੱਤਾ। ਪਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜਾਂ ਤੋਂ ਪੁੱਛੋ ਕਿ ਸੱਚੇ ਪਾਤਸ਼ਾਹ ਸੰਤ ਕੌਣ ਹੈ, ਤੇ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰੈ ਹਰ ਨਾਮਾ ਮਨਮੰਤ ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਉਹ ਸੰਤ ਜਿਹੜੇ ਅੰਦਰ ਨੂੰ ਜਾਣ ਵਾਲੇ ਸਾਹ ਦੇ ਨਾਲ ਤੇ ਅੰਦਰ ਨੂੰ ਬਾਹਰ ਨੂੰ ਆਉਣ ਵਾਲੀ ਹਵਾ ਦੇ ਨਾਲ ਵੀ ਵਾਹਿਗੁਰੂ ਦਾ ਸ਼ਬਦ ਸਿਮਰਦੇ ਨੇ, ਉਹ ਅਸਲ ਸੰਤ ਨੇ ਤੇ ਉਹ ਤੁਸੀਂ ਵੀ ਬਣ ਸਕਦੇ ਹੋ। ਸਵਾਲ ਕਰਨ ਵਾਲੇ ਨੇ ਸਵਾਲ ਕੀਤੇ, ਭਾਈ ਸੁਣਿਓ ਧਿਆਨ ਨਾਲ, ਸਵਾਲ ਕੀਤਾ। ਉਹ ਕਹਿੰਦਾ ਧਰਮੀ ਪੁਰਸ਼ ਕਿਹਨੂੰ ਕਹਿੰਦੇ ਨੇ, ਤੇ ਜਵਾਬ ਦੇਣ ਵਾਲੇ ਨੇ ਜਵਾਬ ਦਿੱਤਾ, ਕਹਿੰਦਾ ਜਿਹਦੇ ਮਿਲਣ ਦੇ ਨਾਲ, ਜਿਹਦੇ ਦਰਸ਼ਨ ਕਰਕੇ, ਜਿਹਨੂੰ ਮਿਲ ਕੇ ਆਪਣਾ ਧਰਮ ਚੇਤੇ ਆ ਜਾਵੇ ਉਹਨੂੰ ਧਰਮੀ ਪੁਰਸ਼ ਕਹਿੰਦੇ ਨੇ। ਸਵਾਲ ਕਰਨ ਵਾਲੇ ਨੇ ਫਿਰ ਸਵਾਲ ਕੀਤਾ, ਉਹ ਕਹਿੰਦਾ ਗੁਰਸਿੱਖ ਕਿਹਨੂੰ ਕਹਿੰਦੇ ਨੇ, ਕਹਿੰਦਾ ਜਿਹਨੂੰ ਮਿਲ ਕੇ, ਜਿਹਦੇ ਦਰਸ਼ਨ ਕਰਕੇ, ਜਿਹਦੇ ਮਿਲਾਪ ਦੇ ਨਾਲ ਆਪਣਾ ਗੁਰੂ ਚੇਤੇ ਆ ਜਾਵੇ ਉਹਨੂੰ ਗੁਰਸਿੱਖ ਕਹਿੰਦੇ ਨੇ। ਸਵਾਲ ਕਰਨ ਵਾਲੇ ਨੇ ਫਿਰ ਸਵਾਲ ਕੀਤਾ, ਉਹ ਕਹਿੰਦਾ ਫਿਰ ਸੰਤ ਕਿਹਨੂੰ ਕਹਿੰਦੇ ਨੇ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਨੇ, ਮਹਾਂਪੁਰਖ ਕਿਹਨੂੰ ਕਹਿੰਦੇ ਨੇ? ਤੇ ਜਵਾਬ ਦੇਣ ਵਾਲਿਆਂ ਨੇ ਫਿਰ ਜਵਾਬ ਦਿੱਤਾ, ਕਹਿੰਦਾ ਜਿਹਦੇ ਦਰਸ਼ਨ ਕਰਕੇ, ਜਿਹਨੂੰ ਮਿਲ ਕੇ, ਜਿਹਦੇ ਦੀਦਾਰ ਕਰਕੇ ਰੱਬ ਚੇਤੇ ਆ ਜਾਵੇ ਉਹਨੂੰ ਮਹਾਂਪੁਰਖ ਕਹਿੰਦੇ ਨੇ, ਉਹਨੂੰ ਸੰਤ ਕਹਿੰਦੇ ਨੇ, ਉਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਨੇਕੀ ਅਮਲੀ ਇਨਸਾਨ ਨੂੰ ਪਾਰ ਕਰਦਾ ਤੇ ਬਦੀ ਕਰਨ ਤੇ ਲਾਣਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਤੇ ਜੇ ਘਰ ਦਾਗ ਲੱਗ ਜਾਏ ਉੱਥੇ ਓਡੀ ਓਡੀ ਮੱਖੀਆਂ ਪੈਂਦੀਆਂ ਨੇ। ਪਹਿਲੇ ਪੁਰਸ਼ਾਂ ਦਾ ਗਾਉਂਦੀ ਏ ਜੈਸੀ ਦੁਨੀਆ, ਪਹਿਲੇ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ ਤੇ ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਨਜ਼ਰ ਸਾਧੂ ਦੀ ਤਾਰ ਦਾ ਡੁੱਬਿਆਂ ਨੂੰ ਬਦਲ ਦਿੰਦੀ ਏ ਜੀਵਨ ਮੁਹਾਣਿਆਂ ਨੂੰ।
ਕਿਧਰੇ ਰਾਜ ਬਿਠਾਲਦਾ ਕੰਗਲੇ ਨੂੰ ਤੇ ਦਰ ਦਰ ਭੀਖ ਮੰਗਵਾ ਦੇਵੇ ਰਾਣਿਆਂ ਨੂੰ ਬਦਲ ਦੇਣ ਇਹ ਜ਼ਿੰਦਗੀ ਦੇ ਹਰਫ ਪੁੱਠੇ ਬਖਸ਼ ਦੇ ਨੇ ਮਾਣ ਨਮਾਣਿਆਂ ਨੂੰ ਪਾਰਸ ਸਾਧੂ ਤੇ ਰੱਬ ਵਿੱਚ ਭੇਦ ਕੋਈ ਨਾ ਦੁਨੀਆ ਐਵੇਂ ਨਹੀਂ ਪੂਜਦੀ ਬਾਣਿਆਂ ਉਹਨਾਂ ਦੇ ਬਾਣਿਆਂ ਨੂੰ ਸਲਾਮਾਂ ਹੁੰਦੀਆਂ ਨੇ ਜਿਹਨਾਂ ਨੇ ਕੋਈ ਨੇਕੀ ਦਾ ਬੀਜ ਬੀਜਿਆ ਹੋਵੇ ਸੱਚੀ ਪੁੱਛੋ ਨਾ ਅਸੀਂ ਵੀ ਤੇ ਤੁਸੀਂ ਵੀ ਆਪਾਂ ਇੱਕੋ ਜਿਹੇ ਹਾਂ ਜੇ ਕੋਈ ਕਵੇ ਨਾ ਕੋਈ ਸਾਡੀ ਕੋਈ ਬਰਸੀ ਮਨਾਵੇਗਾ ਤਾਂ ਨਹੀਂ ਮੰਨਣੀ ਇਹ ਗੱਲ ਯਾਦ ਰੱਖਿਓ ਬਰਸੀਆਂ ਕਮਾਈਆਂ ਵਾਲਦੀਆਂ ਮੰਨਦੀਆਂ ਨੇ ਜੋੜ ਮੇਲੇ ਕਮਾਈਆਂ ਵਾਲੇ ਦੇ ਲੱਗਦੇ ਨੇ ਸਾਡੀ ਜਾਂ ਤੁਹਾਡੀ ਬਰਸੀ ਕਿਸੇ ਨੇ ਨਹੀਂ ਮਨਾਉਣੀ ਸਿਆਣੇ ਬਜ਼ੁਰਗ ਬੈਠੇ ਹੋ ਜੇ ਤੇ ਬਾਬਾ ਚਾਰ ਕੁ ਕਿੱਲੇ ਕਿਤੇ ਪੈਲੀ ਦੇ ਛੱਡ ਜਾਵੇ ਤੇ ਸ਼ਾਇਦ ਕਿਤੇ ਪੁੱਤ ਪੋਤੇ ਅਖੰਡ ਪਾਠ ਸਾਹਿਬ ਖਵਾ ਕੇ ਭੋਗ ਪਾ ਦਿੰਦੇ ਨੇ ਨਹੀਂ ਤੇ ਬਾਪੂ ਦੇ ਮਰਨ ਪਿੱਛੋਂ ਸੁਖਮਨੀ ਸਾਹਿਬ ਦੇ ਪਾਠ ਨਾਲ ਹੀ ਗੱਲ ਬਣ ਜਾਂਦੀ ਏ ਆਖੋ ਸਤਨਾਮ ਸ੍ਰੀ ਵਾਹਿਗੁਰੂ ਪਹਿਲਾਂ ਭੋਗ ਪਾਉਣਾ ਬੜਾ ਔਖਾ ਲੱਗਦਾ ਤੇ ਬਰਸੀਆਂ ਕੌਣ ਮਨਾਵੇਗਾ ਬਰਸੀਆਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਜੀ ਜਿਹਨਾਂ ਨੇ ਕੋਈ ਨੇਕੀ ਦਾ ਬੀਜ ਬੀਜਿਆ ਹੋਵੇ ਜਿਹਨਾਂ ਨੇ ਨੇਕ ਕਮਾਈ ਕੀਤੀ ਹੋਵੇ ਜਿਹਨਾਂ ਘਾਲ ਕਮਾਈ ਕੀਤੀ ਹੋਵੇ ਵਾਹਿਗੁਰੂ ਕਿਰਪਾ ਕਰੇ ਤੁਹਾਡੇ ਪਲ ਤੁਹਾਡਿਆਂ ਹੱਥਾਂ ਵਿੱਚੋਂ ਇੱਕ ਇੱਕ ਪਲ ਗੁਜ਼ਰ ਰਿਹਾ ਇੱਕ ਇੱਕ ਪਲ ਬੰਦਾ ਅੱਜ ਮੈਂ ਮੇਰੀ ਦੇ ਵਿੱਚ ਖੁੱਬਿਆ ਫਿਰਦਾ ਨੇਕੀ ਤੇ ਬਦੀ ਮੁੱਢ ਕਦੀਮੇ ਤੋਂ ਚੱਲਦੀਆਂ ਆਈਆਂ ਨੇਕੀ ਤੇ ਬਦੀ ਮੁੱਢ ਕਦੀਮੇ ਤੋਂ ਚੱਲਦੀਆਂ ਆਈਆਂ ਜੇ ਦੁਨੀਆਂ ਤੇ ਇਕੱਲੀ ਨੇਕੀ ਹੁੰਦੀ ਨਾ ਤੇ ਕਦੇ ਕੋਈ ਇਤਿਹਾਸ ਨਾ ਬਣਦਾ ਜੇ ਇਕੱਲੀ ਬਦੀ ਹੁੰਦੀ ਤੇ ਤਾਂ ਵੀ ਕੋਈ ਇਤਿਹਾਸ ਨਾ ਬਣਦਾ ਇਤਿਹਾਸ ਤਾਂ ਬਣਿਆ ਕਿ ਇਹਨਾਂ ਬਦੀਆਂ ਦੇ ਉੱਤੇ ਨੇਕੀਆਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਜਦੋਂ ਕਿਤੇ ਪਾਪੀ ਰੂਹਾਂ ਆਈਆਂ ਉਹਨਾਂ ਦਾ ਭਲਾ ਕਰਨ ਵਾਸਤੇ ਐਸੇ ਐਸੇ ਸੰਤ ਮਹਾਂਪੁਰਖ ਆਏ ਸੰਤ ਬਾਬਾ ਵੀਰ ਸਿੰਘ ਜੀ ਨਾਰੰਗਾਬਾਦੀ ਏ ਸੰਤ ਬਾਬਾ ਹਰਨਾਮ ਸਿੰਘ ਜੀ ਗੁਰੂ ਬਾਬਾ ਕਿਰਪਾ ਕਰੇ ਐਸੇ ਐਸੇ ਸੰਤਾਂ ਦਾ ਉਦੋਂ ਉਦੋਂ ਆਉਣਾ ਹੋਇਆ ਜਦੋਂ ਦੁਨੀਆਂ ਦੇ ਉੱਤੇ ਪਾਪੀ ਰੂਹਾਂ ਵਧੀਆਂ ਧਰਤੀ ਹੈ ਅਸਮਾਨ ਹੈ ਧੁੱਪ ਹੈ ਛਾਂ ਹੈ ਦਿਨ ਹੈ ਰਾਤ ਹੈ ਔਰਤ ਹੈ ਮਰਦ ਹੈ ਸੱਚ ਹੈ ਝੂਠ ਹੈ ਪਾਪ ਹੈ ਪੁੰਨ ਹੈ ਵੱਡਾ ਹੈ ਛੋਟਾ ਹੈ ਗਰਮੀ ਹੈ ਸਰਦੀ ਹੈ ਸੱਚ ਹੈ ਝੂਠ ਹੈ ਹਰ ਚੀਜ਼ ਨੂੰ ਜੋੜਿਆਂ ਵਿੱਚ ਤਬਦੀਲ ਕੀਤਾ ਜੋੜਿਆਂ ਵਿੱਚ ਇਹ ਕੁਦਰਤ ਦਾ ਨਿਜ਼ਮ ਹੈ ਇਸੇ ਤਰ੍ਹਾਂ ਹੈ ਨੇਕੀ ਤੇ ਬਦੀ ਮੁੱਢ ਕਦੀਮੇ ਤੋਂ ਚੱਲਦੀਆਂ ਆਈਆਂ ਬਈ ਜੇ ਕਿਤੇ ਇਸ ਧਰਤੀ ਦੇ ਉੱਤੇ ਸੁਣਿਓ ਜਰਾ ਪਿਆਰ ਦੇ ਨਾਲ ਜੇ ਇਸ ਧਰਤੀ ਦੇ ਉੱਤੇ ਕਿਤੇ ਰਾਵਣ ਆਇਆ ਰਾਮ ਚੰਦਰ ਨੂੰ ਆਉਣਾ ਪਿਆ ਜੇ ਇਸ ਧਰਤੀ ਦੇ ਉੱਤੇ ਕੰਸ ਆਇਆ ਕ੍ਰਿਸ਼ਨ ਨੂੰ ਆਉਣਾ ਪਿਆ ਜੇ ਇਸ ਧਰਤੀ ਦੇ ਉੱਤੇ ਜ਼ਹੀਰੋਦੀਨ ਬਾਬਰ ਆਇਆ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਉਣਾ ਪਿਆ ਬਈ ਜੇ ਕਿਤੇ ਇਸ ਧਰਤੀ ਦੇ ਉੱਤੇ ਔਰੰਗਜ਼ੇਬ ਆਇਆ ਉਹਦੀਆਂ ਜੜਾਂ ਪੁੱਟਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਉਣਾ ਪਿਆ ਤੇ ਜੇ ਕਿਤੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਨਾਲ ਧੱਕਾ ਤੇ ਸਿੱਖਾਂ ਦਾ ਲਹੂ ਪੀਣ ਵਾਲੀਆਂ ਸਰਕਾਰਾਂ ਆਈਆਂ ਉਹਨਾਂ ਦੇ ਨਾਲ ਨਜਿੱਠਣ ਵਾਸਤੇ ਸਮੇਂ ਸਮੇਂ ਐਸੇ ਸੰਤ ਮਹਾਂਪੁਰਖ ਆਉਂਦੇ ਰਹੇ ਉਹਨਾਂ ਸੰਤਾਂ ਮਹਾਂਪੁਰਖਾਂ ਦੇ ਵਿੱਚੋਂ ਇੱਕ ਸੰਤ ਮਹਾਂਪੁਰਖ ਪਿੰਡ ਰੋਡੇ ਬਾਪੂ ਸਰਦਾਰ ਜਗਿੰਦਰ ਸਿੰਘ ਮਾਤਾ ਨਿਹਾਲ ਕੌਰ ਦੀ ਕੁੱਖ ਨੂੰ ਭਾਗ ਲੱਗੇ 12 ਫਰਵਰੀ 1947 ਪਿੰਡ ਰੋਡੇ ਸਰਦਾਰ ਜਗਿੰਦਰ ਸਿੰਘ ਦੇ ਘਰੇ ਇੱਕ ਰੱਬੀ ਰੂਹ ਨੇ ਜਨਮ ਲਿਆ ਜਿਹਨੇ ਸਾਡੇ ਇਤਿਹਾਸ ਦਾ ਇੱਕ ਨਵਾਂ ਵਰਕਾ ਸਿਰਜਣਾ ਉਹ ਕਿਵੇਂ ਸਿਰਜਣਾ ਢਾਡੇ ਜਥਾ ਵਿਚਾਰੇ ਸਨਮੁਖ ਹੈ
तीर निशान ओहो जद सी पैंदा तख्त दा सिजदा करे जहान सारी संगत आखो सतनाम श्री वाहेगुरु। मैं बेनती करा संगतां प्रति कि समय मुताबक मैं 5:30 बजे तुहाडे कोल खिमा जाचना मंग लैणी है। यह बेनती मैं तां करी है क्योंकि अगे बैठी संगत नूं नहीं पता पिछों उठ के संगत जा रही है। बेनती मैं तां कर रहा मैं मानना कि आप जी सुबह तो बहुत लंबे समय तो बैठे हो पर मैं भी तुहाडे वास्ते लगभग 2.5-3 घंटे का सफर करके गड्डी विच तुहाडे तक पहुंचे। मैं तो हर जगह एक बेनती करना हुंदा भी जे तुहाडे इलाके विच चंगे प्रचारक ने ते तुसीं उहनां नूं सद्दा बुलावा दे के प्रचार करा सकदे हो। कई बार आपां वेखने आ कि उह जथा सदीए जिहड़ा साडे नगर विच कदे आया नहीं ते उहदे विच फिर प्रबंधकां दी मजबूरी बन जांदी भी जिहड़ा बाहरों दूरों जथा सद्दिया ना शायद उहनूं सुणन वास्ते संगत घरे रात नूं 8 बजे तक बैठी रहेगी। नहीं भाई इह तुहाडे दिल दा भुलेखा। मैनू भी तकरीबन 17 साल हो गया प्रचार करदे आ ते जदों भी कितें आपां समें दी वंड दे मुताबक गल करिए ना ते सारे ही कहणगे प्रबंधक जनवार जी तुहाडा टाइम अखीर ते जाके रखिया इस करके कि संगत भी बैठी रहूगी। मैं कहा संगत विच भावें तुसीं अज दे समें विच जाण के बाबा हरनाम सिंह भी बिठाल दिओ ना संगत दा सुभाअ चेंज हो गया। इहने अपने टाइम ते उठ के जाणा ही बन के तुसीं किसे नूं बहा नहीं सकदे। मैं कोई रब नहीं हाँ कि मेरे करके कोई बैठा रहेगा बाकी प्रचारकां वर्गा हाँ। इस करके ये शर्तां मर्दां आपां रख जरूर लैंदे आ पर किसे नूं कोई लैणा देणा नहीं। जे सच्ची पुछो तां तुसीं शरीरां नाल जुड़न थोड़ी आए हो तुसीं गुरु नाल जुड़न वास्ते आए हो। वड्डे तों वड्डा प्रचारक हुंदा प्रचारकां नाल मतलब ना रखो कि यह वड्डा मैं इहनूं सुणन वास्ते जाणा। उत्थे तुहाडे अंदर ख्याल होना चाहिए कि जिन्नी देर तक धन गुरु ग्रंथ साहिब महाराज का प्रकाश है दीवान विच मैं उन्नी देर तक उठांगा नहीं। गल प्रचारकां दी नहीं है जी। प्रचारक सोहने भी मिल जाएंगे रसीले भी मिल जाएंगे विद्वान भी मिल जाएंगे पर एदे तो वड्डा सोहना भी कोई नहीं एदे तो वड्डा विद्वान भी कोई नहीं ते एदे तो वड्डा सोहना भी कोई नहीं। जे सच्ची पुछो तो आपां आए हां गुरु दे प्यार दा सदका
ਵਾਹਿਗੁਰੂ ਤੁਹਾਡੀਆਂ ਸਾਰਿਆਂ ਦੀਆਂ ਲੰਮੀਆਂ ਉਮਰਾਂ ਕਰੇ ਜਿਹੜੇ ਜਾ ਗਏ ਨੇ ਨਾ ਪਿੱਛੇ ਉੱਠ ਕੇ। ਮੈਂ ਬੇਨਤੀ ਕਰਾਂ ਤੁਹਾਡੀ ਮਜਬੂਰੀ ਹੈ, ਤੁਸੀਂ ਨੇ ਧਾਰ ਡੋਕਾ ਕੱਢਣਾ, ਪੱਠਾ ਦੱਥਾ ਪਾਉਣਾ, ਮੈਂ ਰੋਕਦਾ ਨਹੀਂ ਕਿਸੇ ਨੂੰ, ਪਰ ਜਿਹਨੇ ਵੀ ਜਾਣਾ ਨਾ ਉਹ ਘੱਟੋ ਘੱਟ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨੱਕ ਮਸਤਕ ਹੋ ਕੇ ਜਾਓ। ਤੁਸੀਂ ਪਿੱਛੋਂ ਜੋ ਉੱਠ ਕੇ ਤੁਰ ਕੇ ਪਿੱਛੋਂ ਆਉਂਦੇ ਆ, ਪਿੱਛੋਂ ਉੱਠ ਕੇ ਤੁਰ ਜਾਂਦੇ ਆ ਕਿ ਗੁਰੂ ਸਾਡਾ ਕੁਝ ਨਹੀਂ ਲੱਗਦਾ। ਮੈਂ ਹੈਰਾਨ ਹੁੰਦਾ ਕਿ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ, ਮੇਰਾ ਇਹ ਵਿਸ਼ਾ ਨਹੀਂ ਸੀ, ਪਰ ਮੈਂ ਪਹਿਲੀ ਵਾਰੀ ਤੁਹਾਡੇ ਵਿੱਚ ਆਇਆ। ਜਦੋਂ ਮੈਂ ਕਿਤੇ ਕਮੀ ਪੇਸ਼ੀ ਦੇਖਦਾ ਮੇਰਾ ਬੋਲਣਾ ਫਰਜ਼ ਬਣਦਾ। ਕੀ ਫਰਜ਼ ਬਣਦਾ ਕਿ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਤੇ ਜਾ ਕੇ ਪਹਿਲਾਂ ਕਹਿਣਾ ਪੈਂਦਾ ਜੀ ਸਤਿ ਸ੍ਰੀ ਅਕਾਲ, ਅਗਲਾ ਕਹਿੰਦਾ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, ਪ੍ਰਸ਼ਾਦਾ ਪਾਣੀ ਛਕਿਆ, ਚਾਹ ਪਾਣੀ ਪੀਤਾ। ਕਦੀ ਇੱਦਾਂ ਹੋਇਆ ਵੀ ਆਪਾਂ ਕਿਸੇ ਰਿਸ਼ਤੇਦਾਰ ਦੇ ਘਰੋਂ ਉੱਠ ਕੇ ਆਉਣਾ ਹੋਵੇ ਤੇ ਆਪਾਂ ਬਿਨਾਂ ਬੁਲਾ ਤੋਂ ਉੱਠ ਕੇ ਆ ਜਾਈਏ? ਹੋਇਆ ਕਦੀ? ਮਾਫ ਕਰਨਾ ਮੇਰੇ ਹਿਸਾਬ ਨਾਲ ਤੇ ਨਹੀਂ। ਫਿਰ ਕਹਿਣਾ ਪੈਂਦਾ ਚੰਗਾ ਜੀ ਅਸੀਂ ਚੱਲਦੇ ਹਾਂ, ਤੁਸੀਂ ਵੀ ਪਾਇਓ ਕਿਤੇ ਫੇਰਾ। ਮੈਂ ਹੈਰਾਨ ਹੁੰਦਾ ਸੱਚੇ ਪਾਤਸ਼ਾਹ, ਇਹ ਦੁਨੀਆਂ ਦੇ ਲੋਕ ਆਉਣ ਲੱਗੇ ਮੱਥਾ ਟੇਕਦੇ ਨੇ ਤੇ ਜਾਣ ਲੱਗਾ ਬਾਤ ਹੀ ਕੋਈ ਨਹੀਂ ਪੁੱਛਦਾ। ਇਹ ਬੇਨਤੀ ਮੈਂ ਤਾਂ ਕਰੀ ਹੈ ਕਿ ਗੁਰ ਕੇ ਸਿੱਖੋ, ਅੱਜ ਤੁਸੀਂ ਆਉਂਦੇ ਮੱਥਾ ਟੇਕਦੇ ਹੋ ਤੇ ਜਾਂਦੇ ਮੱਥਾ ਨਹੀਂ ਟੇਕਦੇ। ਆਉਣ ਵਾਲੇ 5-7 ਸਾਲਾਂ ਵਿੱਚ ਤੁਹਾਡੇ ਜੰਮਣ ਵਾਲਿਆਂ ਨੇ ਆਉਣ ਲੱਗਿਆਂ ਮੱਥਾ ਟੇਕਣੋਂ ਵੀ ਹਟ ਜਾਣਾ, ਜੋ ਸਾਡੇ ਹਾਲਾਤ ਬਣਦੇ ਜਾ ਰਹੇ। ਮਿਲਣ ਲੱਗਿਆ ਹਰ ਕੋਈ ਪੁੱਛਦਾ ਤੇਰਾ ਸੱਜਣਾ ਆਰ ਪਰਿਵਾਰ ਕਿੰਨਾ ਕਿੰਨਾ ਮਾਲ ਮਤਾ ਕਿੰਨੀ ਮੱਝੀ ਗਾਈ ਲੈਣ ਦੇਣ ਦਾ ਚੱਲੇ ਵਪਾਰ ਕਿੰਨਾ ਐਪਰ ਪੁੱਛਦਾ ਨਾ ਕੋਈ ਯਾਰ ਪੰਛੀ ਐਪਰ ਪੁੱਛਦਾ ਨਾ ਕੋਈ ਯਾਰ ਪੰਛੀ ਤੇਰਾ ਰੱਬ ਦੇ ਨਾਲ ਪਿਆਰ ਕਿੰਨਾ। ਇੱਕ ਵਾਰੀ ਫਿਰ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਬਾਪੂ ਜੋਗਿੰਦਰ ਸਿੰਘ ਦੀਆਂ ਦੋ ਸ਼ਾਦੀਆਂ ਸਨ, ਮੈਂ ਇੱਕ ਸੰਤ ਦੇ ਜੀਵਨ ਦੇ ਉੱਤੇ ਤੁਹਾਡੀ ਪੰਛੀ ਚਾਤ ਪਵਾ ਰਿਹਾ। ਦੋ ਸ਼ਾਦੀਆਂ ਨੇ, ਘਰ ਦੇ ਵਿੱਚ 7 ਪੁੱਤ ਤੇ 1 ਧੀ ਨੇ ਜਨਮ ਲਿਆ। ਸਭ ਤੋਂ ਛੋਟੇ ਦਾ ਨਾਂ ਰੱਖਿਆ ਜਰਨੈਲ ਸਿੰਘ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਜਿੱਦਣ 7 ਸਾਲ ਦੀ ਉਮਰ ਸੀ ਨਾ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ 7 ਸਾਲ ਦੀ ਉਮਰ, ਉਦੋਂ ਉਹ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਸੀ। ਪੰਜਾਂ ਬਾਣੀਆਂ ਦਾ ਨਿਤਨੇਮ ਸੁਣਦੇ ਜਾਇਓ। ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 12ਵੇਂ ਮੁਖੀ ਸਨ ਦਮਦਮੀ ਟਕਸਾਲ ਦੇ, ਤੇ ਜਿੱਦਣ ਬਾਬਾ ਗੁਰਬਚਨ ਸਿੰਘ ਜੀ ਇਹ ਮੋਗੇ ਏਰੀਏ ਦੇ ਵਿੱਚ ਕਿਤੇ ਖਤਾ ਕਰਨ ਆਉਂਦੇ ਸਨ ਨਾ, ਤੇ ਜਦੋਂ ਵੀ ਇਹ ਟਕਸਾਲ ਦਾ ਇੱਕ ਦਸਤੂਰ ਹੈ, ਇੱਕ ਮਰਿਆਦਾ ਕਿ ਇੱਥੋਂ ਦੇ ਵਿਦਿਆਰਥੀ ਇੱਥੋਂ ਦੇ ਜਥੇਦਾਰ ਪਿੰਡ ਪਿੰਡ ਇਲਾਕੇ ਇਲਾਕੇ ਜਾ ਕੇ ਕਥਾ ਕਰਿਆ ਕਰਦੇ ਸਨ। ਬਾਬਾ ਗੁਰਬਚਨ ਸਿੰਘ ਜੀ ਨੇ ਇਸ ਇਲਾਕੇ ਵਿੱਚ ਆਉਣਾ ਕਥਾ ਕਰਨ ਵਾਸਤੇ, ਤੇ ਸੰਤ ਦਾ ਰਹਿਣ ਵਸੇਰਾ ਹੁੰਦਾ ਸੰਤ ਕੋਲੇ, ਚੋਰ ਦਾ ਹੁੰਦਾ ਚੋਰ ਦੇ ਘਰ, ਨਸ਼ਈ ਦਾ ਹੁੰਦਾ ਨਸ਼ਈ ਦੇ ਘਰ। ਹੁਣ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਾਪੂ ਜੋਗਿੰਦਰ ਸਿੰਘ ਦੇ ਘਰੇ ਠਹਿਰਦੇ ਆ, ਸ਼ਾਮਾਂ ਪਈਆਂ ਪ੍ਰਸ਼ਾਦਾ ਪਾਣੀ ਛਕਿਆ, ਤੇ ਜਦੋਂ ਪ੍ਰਸ਼ਾਦਾ ਪਾਣੀ ਛਕਿਆ ਤੇ ਸੁਭਾਵਿਕ ਗੱਲ ਕੀਤੀ ਬਾਬਾ ਗੁਰਬਚਨ ਸਿੰਘ ਜੀ ਨੇ, ਕਹਿੰਦੇ ਜੋਗਿੰਦਰ ਸਿੰਘ ਕਿੰਨੇ ਧੀਆਂ ਪੁੱਤ ਨੇ, ਕਿੰਨੇ ਵਿਆਹ ਵਰੇ ਨੇ, ਕਿੰਨੇ ਵਿਆਹਣ ਵਾਲੇ ਨੇ? ਤੇ ਬਾਪੂ ਜੋਗਿੰਦਰ ਸਿੰਘ ਹੱਥ ਜੋੜ ਕੇ ਖੜੋ ਗਿਆ, ਕਹਿੰਦਾ ਮਹਾਂਪੁਰਖੋ ਤੁਹਾਡੀਆਂ ਅਸੀਸਾਂ, ਗੁਰੂ ਦੀ ਕਿਰਪਾ, ਘਰ ਦੇ ਵਿੱਚ 7 ਪੁੱਤ ਤੇ 1 ਧੀ ਹੈ। ਤੇ ਬਾਬਾ ਗੁਰਬਚਨ ਸਿੰਘ ਜੀ ਨੇ ਸੁਭਾਵਿਕ ਆਖਿਆ, ਕਹਿੰਦੇ ਕੋਈ ਸਾਡੀ ਸੇਵਾ ਕਰਨ ਵਾਲਾ ਵੀ ਆ? ਜਦੋਂ ਏਡੀ ਗੱਲ ਕਹੀ ਨਾ ਤੇ ਸਰਦਾਰ ਨੇ 7 ਹੀ ਪੁੱਤ ਲਿਆਣ ਕੇ ਲੈਣ ਵਿੱਚ ਖੜੇ ਕਰ ਦਿੱਤੇ। ਕਹਿੰਦਾ ਮਹਾਂਪੁਰਖੋ ਜਿਹੜਾ ਤੁਹਾਨੂੰ ਤੁਹਾਡੀ ਸੇਵਾ ਦੇ ਲਾਇਕ ਲੱਗਦਾ ਹੈ ਤੁਸੀਂ ਉਹਨੂੰ ਆਪਣੇ ਨਾਲ ਰੱਖ ਸਕਦੇ ਹੋ। ਬਾਬਾ ਗੁਰਬਚਨ ਸਿੰਘ ਜੀ ਉਹਨਾਂ ਦੀ ਨਜ਼ਰ ਵੱਡੇ ਤੋਂ ਛੋਟੇ, ਛੋਟੇ ਤੋਂ ਵੱਡੇ ਤੱਕ 2-3 ਵਾਰੀ ਘੁੰਮਦੀ ਹੈ, ਆਖਿਰ ਨਿਗਾਹ ਟਿਕਦਿਆਂ ਟਿਕਾਉਂਦਿਆਂ ਸਭ ਤੋਂ ਛੋਟੇ ਬਾਬਾ ਜਰਨੈਲ ਸਿੰਘ ਦੇ ਉੱਤੇ ਟਿਕ ਗਈ। ਆਪਣੇ ਆਸਣ ਤੋਂ ਉੱਠੇ, ਬਾਬਾ ਜਰਨੈਲ ਸਿੰਘ ਦੀ ਉਮਰ 9 ਸਾਲ ਦੀ ਸੀ, ਮੋਢੇ ਤੇ ਹੱਥ ਰੱਖਿਆ, ਆਖਣ ਲੱਗੇ ਜੋਗਿੰਦਰ ਸਿੰਘ ਜੇ ਮੇਰੇ ਕੋਲੋਂ ਪੁੱਛਣਾ ਹੈ ਕਿ ਕੋਈ ਸਾਡੀ ਸੇਵਾ ਕਰਨ ਵਾਲਾ, ਆ ਤੇਰਾ ਛੋਟਾ ਪੁੱਤ ਬਾਬਾ ਦੀਪ ਸਿੰਘ ਜੀ ਦੀ ਟਕਸਾਲ ਦਾ ਵਾਰਸ ਬਣ ਕੇ ਸੇਵਾ ਕਰੇਗਾ। ਉਸੇ ਦਿਨ ਤੋਂ ਆਪਣੇ ਨਾਲ ਲੈ ਲੈ ਟਕਸਾਲ ਵਿੱਚ, ਟਕਸਾਲ ਦੇ ਵਿਦਿਆਰਥੀ ਬਣ ਗਏ। ਮੈਂ ਕਿਤੇ ਗੱਲ ਵਿੱਚ ਬਾਅਦ ਵਿੱਚ ਵਿਸਰਨਾ ਜਾਵਾਂ, ਦੁਨਿਆਵੀ ਪੜ੍ਹਾਈ ਬਾਬਾ ਜਰਨੈਲ ਸਿੰਘ ਜੀ ਨੇ 5ਵੀਂ ਤੱਕ ਪੜ੍ਹੀ ਸੀ, ਕੇਵਲ 5ਵੀਂ ਤੱਕ। ਦਿਮਾਗ ਬੜਾ ਤੀਖਣ ਬੁੱਧੀ ਵਾਲਾ ਸੀ, ਮਾਸਟਰਾਂ ਨੇ ਆਖਿਆ ਜਰਨੈਲ ਸਿੰਘ ਪੜ੍ਹ ਲੈ 4 ਕਲਾਸਾਂ, ਪੜ੍ਹਾਈ ਕੰਮ ਆਉਣ ਵਾਲੀ ਏ। ਤੇ ਬਾਬਾ ਜਰਨੈਲ ਸਿੰਘ ਦਾ ਅੱਗੋਂ ਜਵਾਬ ਪਤਾ ਕੀ ਸੀ? ਕਹਿੰਦੇ ਮਾਸਟਰ ਜੀ, ਗੁਰੂ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਗੁਰਮੁਖੀ ਸਿੱਖਣੀ ਸੀ ਤਾਂ ਗੁਰਮੁਖੀ ਆ ਗਈ ਹੈ, ਇਸ ਤੋਂ ਵੱਧ ਹੁਣ ਵਿੱਦਿਆ ਜਿਹੜੀ ਉਹ ਮੇਰਾ ਗੁਰੂ ਮੈਨੂੰ ਦੇਵੇਗਾ। ਦਮਦਮੀ ਟਕਸਾਲ ਦੇ ਵਿਦਿਆਰਥੀ ਬਣੇ, ਇੱਕ ਦਸਤੂਰ ਹੈ, ਇੱਕ ਮਰਿਆਦਾ,
ਟਕਸਾਲ ਵਿੱਚ ਲੰਘ ਗਏ। ਬਾਬਾ ਜਰਨੈਲ ਸਿੰਘ ਜੀ ਨੇ ਤੁਸੀਂ ਸੁਣਦੇ ਜਾਓਗੇ ਹੈਰਾਨ ਹੁੰਦੇ ਜਾਓਗੇ, ਕੁੱਲ 13 ਦਿਨ 10 ਤੇ 3 13 ਦਿਨਾਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਜਵਾਨੀ ਕੰਠ ਕੀਤਾ। ਜਵਾਨੀ 13 ਦਿਨਾਂ ਦੇ ਵਿੱਚ, 8 ਦਿਨਾਂ ਦੇ ਵਿੱਚ ਦੱਖਣੀ ਓਂਕਾਰ ਦਾ ਪਾਠ ਜਵਾਨੀ ਕੰਠ ਕੀਤਾ, 8 ਦਿਨਾਂ ਦੇ ਵਿੱਚ ਪੰਜਾਂ ਬਾਣੀਆਂ ਦਾ ਨਿਤਨੇਮ ਜਵਾਨੀ ਕੰਠ ਕੀਤਾ, 8 ਘੰਟਿਆਂ ਦੇ ਵਿੱਚ, ਇੱਕ ਦਿਨ ਬਣਦਾ 8 ਘੰਟੇ, 8 ਘੰਟਿਆਂ ਦੇ ਵਿੱਚ ਉਹਨਾਂ ਨੇ ਸ੍ਰੀ ਆਸਾ ਜੀ ਦੀ ਵਾਰ ਦਾ ਪਾਠ ਜਵਾਨੀ ਕੰਠ ਕੀਤਾ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਵੀ ਧੀਆਂ ਪੁੱਤਰਾਂ ਵਾਲੇ ਹਾਂ, ਅਸੀਂ ਵੀ ਬੱਚਿਆਂ ਵਾਲੇ ਹਾਂ, ਆਪਾਂ ਆਪਣੇ ਘਰਾਂ 'ਚ ਝਾਤੀ ਮਾਰੀਏ ਸਮੇਤ ਮੇਰੇ ਕਿ ਸਾਡੇ ਘਰ ਦੇ ਵਿੱਚ 7 ਸਾਲ ਦਾ ਬੱਚਾ ਕਿੰਨੀ ਬਾਣੀਆਂ ਦਾ ਪਾਠ ਕਰਦਾ ਹੈ। ਸਾਨੂੰ ਤਾਂ ਅੱਜ ਸਿੱਖ ਬਣਾਉਣ ਵਾਸਤੇ ਲਾਲਚ ਦੇਣੇ ਪੈ ਗਏ। ਤੁਸੀਂ ਜਗ੍ਹਾ ਪਰ ਜਗ੍ਹਾ ਬੋਰਡ ਲੱਗੇ ਵੇਖਦੇ ਹੋ, ਕਦੇ ਸਿੱਖ ਨੂੰ ਸਿੱਖੀ ਛਡਾਉਣ ਵਾਸਤੇ ਲਾਲਚ ਦਿੱਤੇ ਜਾਂਦੇ ਸੀ, ਅੱਜ ਸਿੱਖ ਨੂੰ ਸਿੱਖ ਬਣਾਉਣ ਵਾਸਤੇ ਲਾਲਚ ਦਿੱਤੇ ਜਾਂਦੇ ਨੇ, ਬੋਰਡ ਲੱਗ ਜਾਂਦੇ ਨੇ, ਉਪਰਾਲੇ ਕਰਨੇ ਪੈ ਗਏ ਕਿ ਕਿਹੜਾ ਬੱਚਾ ਕਿੰਨੀਆਂ ਬਾਣੀਆਂ ਕੰਠ ਕਰਦਾ, ਜਿਹੜਾ ਸਭ ਤੋਂ ਵੱਧ ਬਾਣੀਆਂ ਕੰਠ ਕਰਕੇ ਬਾਣੀਆਂ ਸੁਣਾਵੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ। ਉੱਥੇ ਡਰਾ ਕੱਢੇ ਜਾਂਦੇ ਆ, ਇਹਨੂੰ ਸਕੂਟਰੀ ਦਿੱਤੀ ਜਾਵੇਗੀ, ਇਹਨੂੰ ਲੈਪਟਾਪ ਦਿੱਤਾ ਜਾਵੇਗਾ, ਇਹਨੂੰ ਮੋਬਾਈਲ ਦਿੱਤਾ ਜਾਵੇਗਾ, ਇਹਨੂੰ ਆਹ ਦਿੱਤਾ ਜਾਵੇਗਾ, ਇਹਨੂੰ ਉਹ ਦਿੱਤਾ ਜਾਵੇਗਾ, ਕਿਤੇ ਲਾਲਚ ਆ ਨਾ ਫਿਰ। ਪਰ ਬਾਬਾ ਜਰਨੈਲ ਸਿੰਘ ਦੇ ਕੋਲੇ ਕੋਈ ਲਾਲਚ ਨਹੀਂ ਸੀ, ਜਮਾ ਹੀ ਉਲਟ ਹੋ ਗਿਆ ਸੀ। ਮੈਂ ਗੁਰਦਾਸਪੁਰ ਏਰੀਏ 'ਚ ਪ੍ਰੋਗਰਾਮ ਕਰ ਰਿਹਾ ਸਾਂ, ਪ੍ਰੋਫੈਸਰ ਸਾਹਿਬ ਆਏ, ਕਹਿੰਦੇ ਵਾਰ ਜੀ ਇੱਕ ਅਨਾਊਂਸਮੈਂਟ ਕਰੋ। ਮੈਂ ਕਿਹਾ ਜੀ ਕਿਹੜੀ? ਕਹਿੰਦੇ ਅਨਾਊਂਸਮੈਂਟ ਕਰ ਦਿਓ ਕਿ ਜਿਹੜਾ ਬੱਚਾ ਦਾੜੀ ਕੇਸ ਰੱਖ ਕੇ ਸਰਦਾਰ ਬਣ ਜਾਏ, ਸਿੱਖ ਬਣ ਜਾਏ, ਉਹਦਾ ਪੜ੍ਹਾਈ ਦਾ ਖਰਚਾ ਫ੍ਰੀ। ਮੈਂ ਅਨਾਊਂਸਮੈਂਟ ਤਾਂ ਕੀਤੀ, ਪਰ ਮੈਂ ਪਿੱਛੇ ਖੜੋ ਕੇ ਇੱਕ ਵਿਚਾਰ ਕੀਤੀ। ਮੈਂ ਕਿਹਾ ਮਨਾ, ਜਿਹੜਾ ਬੱਚਾ ਪੜ੍ਹਾਈ ਫ੍ਰੀ ਕਰਨ ਦਾ ਮਾਰਾ ਦਾੜੀ ਕੇਸ ਰੱਖ ਕੇ ਸਰਦਾਰ ਬਣੇਗਾ, ਕੀ ਉਹ ਸਿੱਖ ਹੈ? ਮਾਫ ਕਰਨਾ ਨਹੀਂ, ਕਿਉਂਕਿ ਸਿੱਖ ਤਾਂ ਲਾਲਚ ਤੋਂ ਰਹਿਤਾ, ਸਿੱਖ ਨੂੰ ਤਾਂ ਕਿਸੇ ਚੀਜ਼ ਦਾ ਲਾਲਚ ਨਹੀਂ ਹੋਣਾ ਚਾਹੀਦਾ। ਤੇ ਉਹਦੇ ਅੰਦਰ ਤਾਂ ਆਟੋਮੈਟਿਕ ਲਾਲਚ ਆ ਗਿਆ ਵੀ ਜੇ ਮੈਂ ਦਾੜੀ ਕੇਸ ਰੱਖ ਲਏ ਤੇ 4 ਪੈਸੇ ਮੇਰੇ ਫੀਸ ਦੇ ਬਚ ਜਾਣਗੇ। ਪਰ ਕੀ ਕਰੀਏ, ਇਹ ਉਪਰਾਲੇ ਸਾਨੂੰ ਕਰਨੇ ਪੈ ਗਏ। ਕਦੇ ਸਿੱਖ ਤੋਂ ਸਿੱਖੀ ਛਡਾਉਣ ਵਾਸਤੇ ਲਾਲਚ ਦਿੱਤੇ ਜਾਂਦੇ ਸੀ ਭਾਈ ਤਾਰੂ ਸਿੰਘ ਵਰਗਿਆਂ ਨੂੰ, ਪਰ ਅੱਜ ਸਿੱਖ ਨੂੰ ਸਿੱਖ ਬਣਾਉਣ ਵਾਸਤੇ ਲਾਲਚ ਦੇਣੇ ਪੈ ਗਏ। ਇਹ ਸੱਚੀਆਂ ਬਾਤਾਂ ਨੇ, ਇੱਕ ਵਾਰੀ ਕਹਿ ਦਿਓ ਸਤਨਾਮ। ਮੈਂ ਗੱਲ ਕਰ ਰਿਹਾ ਸਾਂ ਬਾਣੀ ਪੜ੍ਹਨ ਦੀ। ਅੱਜ ਸਾਡੇ ਬੱਚੇ ਕਿੰਨੀ ਕੁ ਬਾਣੀ ਪੜ੍ਹਦੇ ਨੇ, ਬੱਚਿਆਂ ਨੂੰ ਛੱਡੋ, ਸਿਆਣੇ ਕਿੰਨੀ ਕੁ ਬਾਣੀ ਪੜ੍ਹਦੇ ਨੇ। ਇੱਕ ਗੱਲ ਆਖਾਂ ਜੀ, ਭਾਈ ਸਾਹਿਬ ਭਾਈ ਦੇਸਾ ਸਿੰਘ ਦੇ ਚੋਪਾ ਸਿੰਘ ਦੀ ਲਿਖਤ ਹੈ ਰਹਿਤਨਾਮੇ ਵਿੱਚ, ਜਿਹੜਾ ਆਪਾਂ ਅਰਦਾਸ ਤੋਂ ਉਪਰੰਤ ਇੱਕ ਦੋਹਰਾ ਪੜ੍ਹਦੇ ਹਾਂ। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕਮਲੋਚ ਹੈ ਖੋਜ ਸ਼ਬਦ ਮੈਂ ਲੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ ਬੱਚੇ ਸ਼ਰਨ ਜੋ। ਪੜ੍ਹਦੇ ਹਾਂ ਨਾ ਜੀ ਦੋਹਰਾ, ਜੇ ਸੱਚੀ ਪੁੱਛੋ ਨਾ ਤੇ ਸਾਨੂੰ ਦੋਹਰੇ ਦੀਆਂ 10 ਲਾਈਨਾਂ ਮੂੰਹ ਜਵਾਨੀ ਕੰਠ ਨਹੀਂ ਹੋਈਆਂ, ਮੂੰਹ ਜਵਾਨੀ ਕੰਠ ਨਹੀਂ ਹੋਈਆਂ। ਹਾਂ ਗੁਰਦੁਆਰੇ ਦਾ ਗ੍ਰੰਥੀ ਦੋਹਰਾ ਪੜ੍ਹਦਾ ਹੋਵੇ ਮਗਰ ਹੂੰ ਹਾਂ ਜੀ ਕਰਕੇ ਤਰਜਮਾ ਜਿਹਾ ਬਣਾ ਕੇ ਤੁੱਕ ਨਾ ਤੁੱਕ ਬੰਦੀ ਜੁੜ ਜਾਂਦੀ ਆ। ਜੇ ਹੁਣ ਆਪਾਂ ਇੱਥੇ ਲਾਈਨ ਲਾ ਲਈਏ ਨਾ ਬਈ ਇਕੱਲਾ ਇਕੱਲਾ ਬੰਦਾ 10 ਲਾਈਨਾਂ ਦੋਹਰੇ ਦੀਆਂ ਸੁਣਾ ਦਿਓ, ਮੈਂ ਕਹਿੰਦਾ 100 ਚੋਂ 95 ਨੂੰ 10 ਲਾਈਨਾਂ ਨਹੀਂ ਆਉਣੀਆਂ ਤੇ ਰਾਜ ਕਰੇਗਾ ਖਾਲਸਾ। ਇੱਦਾਂ ਖਾਲਸੇ ਦਾ ਰਾਜ ਆ ਜਾਓ, ਕਿਉਂਕਿ ਇੱਧਰਲੇ ਪਾਸੇ ਸਾਡਾ ਕਦੀ ਧਿਆਨ ਹੀ ਨਹੀਂ ਗਿਆ। ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੱਲਦਾ ਆਪਣੇ ਘਰਾਂ 'ਚ, ਥੋੜ੍ਹਾ ਜਿਹਾ ਸਿਰ ਮਾਰ ਕੇ ਹੁੰਗਾਰਾ ਭਰੋ, ਚੱਲਦਾ ਨਾ ਦਰਬਾਰ ਸਾਹਿਬ ਤੋਂ ਸਿੱਧਾ ਕੀਰਤਨ ਆਉਂਦਾ ਕਿ ਨਹੀਂ ਆਉਂਦਾ? ਆਉਂਦਾ ਹੈ, ਚੈਨਲਾਂ ਦੇ ਉੱਤੇ ਗਾਣੇ ਚੱਲਦੇ ਹੈ। ਮੇਰਾ ਪ੍ਰਚਾਰ ਥੋੜ੍ਹਾ ਜਿਹਾ ਵੱਖਰਾ ਹੁੰਦਾ ਭਾਈ, ਮੈਂ ਕਿਤਾਬੀ ਪ੍ਰਚਾਰ ਨਹੀਂ ਕਰਦਾ, ਕਿਉਂਕਿ ਆਪਾਂ ਸੇਧ ਲੈਣੀ ਹੈ ਗੁਰੂ ਗੁਰੂ ਕੀ ਕਹਿੰਦਾ ਤੇ ਆਪਾਂ ਕਿੱਥੇ ਖੜੋਤੇ ਹਾਂ। ਸੁਣਿਓ ਧਿਆਨ ਨਾਲ, ਗਾਣਾ ਅੱਜ ਟੈਲੀਵਿਜ਼ਨ ਚੈਨਲ ਦੇ ਉੱਤੇ ਆਇਆ ਤੇ ਸਵੇਰੇ ਤੁਸੀਂ ਆਪਣੇ ਜਵਾਕ ਨੂੰ ਉਠਾਲ ਕੇ ਸੁਣ ਕੇ ਵੇਖ ਲਓ, ਤੁਹਾਨੂੰ 2-3 ਲਾਈਨਾਂ ਜ਼ਰੂਰ ਸੁਣਾ ਦੂੰਗਾ। ਇੰਨਾ ਅਸਰ ਹੈ ਇਹਨਾਂ ਚੀਜ਼ਾਂ ਦਾ, ਇਹ ਅਸਰ ਪਿਆ ਕਿੱਦਾਂ ਮੈਂ ਇਹ ਵੀ ਦੱਸਾਂਗਾ, ਇੰਨਾ ਅਸਰ ਹੈ। ਗਲੀਆਂ 'ਚ ਖੇਡਦੇ ਜਵਾਕ 40-40 ਗਾਣੇ ਯਾਦ ਕਰੀ ਫਿਰਦੇ, ਨਹੀਂ ਤੇ ਸਾਊਂਡ ਵਾਲੇ ਵੀਰ ਨੂੰ ਪੁੱਛ ਕੇ ਵੇਖ ਲਓ ਜੇ ਕਿਤੇ ਵਿਆਹ ਵਿੱਚ ਡੀਜੇ ਡੂਜੇ ਲਾਉਂਦਾ ਹੋਇਆ ਤਾਂ ਨਹੀਂ ਲੱਗਦਾ ਭਾਈ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੁਰੂ ਕੇ ਭੈ ਤੇ ਭਾਅ ਵਿੱਚ ਚੱਲਣ ਵਾਲੇ ਹੋ। ਨਹੀਂ ਆਮ ਕਰਕੇ ਜਦੋਂ ਕਿਤੇ ਡੀਜੇ ਲੱਗਦੇ ਆ ਨਾ ਤੇ ਡੀਜੇ ਚਲਾਉਣ ਵਾਲਿਆਂ ਦੀਆਂ ਪਿੰਟਾਂ ਜਾ ਕੇ ਖਿੱਚਦੇ ਨੇ ਜਵਾਕ, ਫਲਾਨਾ ਗਾਣਾ ਲਾ, ਇਹਦਾ ਮਤਲਬ ਉਹਨਾਂ ਨੂੰ ਪਤਾ, ਤੇ ਤਾਂ ਹੀ ਕਹਿੰਦੇ ਆ ਗਾਣੇ 4-4 ਯਾਦ ਹੋ ਗਏ, ਅੱਜ ਵਾਲਾ ਵੀ, ਕੱਲ ਵਾਲਾ ਵੀ, ਪਰਸੋਂ ਵਾਲਾ ਵੀ, ਚੌਥੇ ਵਾਲਾ ਵੀ, ਹਫਤੇ ਹਫਤੇ ਦੇ ਗਾਣੇ ਯਾਦ ਕਰ ਲੈ। ਖਾਲਸਾ ਜੀ ਲਗਭਗ 17 ਸਾਲ ਹੋ ਗਏ ਦਰਬਾਰ ਸਾਹਿਬ ਤੋਂ ਕੀਰਤਨ ਚੱਲਦੇ, ਕਿੰਨੇ ਸਾਲ ਜੀ? 17 ਸਾਲ। ਗੁਰਬਾਣੀ ਦੇ ਸ਼ਬਦ ਅਦਲਾ ਬਦਲੀ ਹੁੰਦੇ, ਆਪਾਂ ਉਧਰਲੇ ਪਾਸੇ ਨਹੀਂ ਜਾਂਦੇ, ਪਰ ਰੋਜ਼ ਆਸਾ ਜੀ ਵਾਰ ਦਾ ਕੀਰਤਨ ਤੇ ਆਉਂਦਾ ਨਾ ਜੀ ਅੰਮ੍ਰਿਤ ਵੇਲੇ, ਰੋਜ਼ ਇੱਕੋ ਹੀ ਬਾਣੀ ਪੜ੍ਹ ਹੁੰਦੀ ਆ ਰਿਪੀਟ ਵਿੱਚ, ਉਹੀ ਪੌੜੀਆਂ, ਉਹੀ ਸਲੋਕ, ਉਹੀ ਛੱਕੇ, ਉਹੀ ਲਗਾ, ਉਹੀ ਮਾਤਰਾ, ਇੱਕੋ ਬਾਣੀ ਰਿਪੀਟ ਵਿੱਚ ਆਉਂਦੀ ਹੈ, ਇੱਕੋ ਬਾਣੀ ਰੋਜ਼ ਬੇਨਾਗਾ।
गाना दूजे चौथे दिन बदल गया ते जवाका ने तभी याद कर लिया। 17 सालों तो लगातार आसा की वार दा कीर्तन चलता, एक पौड़ी एक छक्का सानू याद नहीं है, एक पौड़ी एक छक्का। मेरी मैंने तेथों जुदा रखिया, मैनू बंदा तेनू खुदा रखिया, जदों मैं दी मैं विच गल ना रही, जदों मैं दी मैं विच गल ना रही, हो फिर बंदा की ते मौला की। एक बारी फिर कह दो सतनाम श्री वाहेगुरु। रंग रतियां रूहां बाबा जरनैल सिंह जी खालसा पिंडरां वाले जिन्होंने अपनी जिंदगी दे विच निज़म बनाया, बाणियां कंठ कीतियां, और अज तक इतिहास कहिंदा कि 24 घंटिआं दे विच चलदे फिरदे रहना उन्होंने बाणी पढ़नी ते 125-125 जपजी साहिब दे पाठ कर लैंदे सी। अज प्रचारकां दीआं वी धड़ेबाजियां बणियां होईआं भाई, इह हर पासे ही है। गुरु बाबा कृपा करे, ਤੁਸੀਂ ਪਿੰਡਾਂ ਵਿੱਚ ਵਿਚਰ ਕੇ ਵੇਖੋ, ਅੱਡੋ ਅੱਡ ਨਾਂ ਦੀਆਂ ਪਲੇਟਾਂ ਲੱਗ ਗਈਆਂ ਗੁਰਦੁਆਰਿਆਂ ਦੇ ਉੱਤੇ। ਇਹ ਜੀ ਸਿੰਘ ਸਭਾ ਗੁਰਦੁਆਰਾ, ਇਹ ਜੀ ਲਵਾਣਿਆਂ ਦਾ ਗੁਰਦੁਆਰਾ, ਇਹ ਜੀ ਰਨੇਟਿਆਂ ਦਾ ਗੁਰਦੁਆਰਾ, ਇਹ ਜੀ ਰਵਿਦਾਸੀਆਂ ਦਾ ਗੁਰਦੁਆਰਾ, ਇਹ ਜੀ ਰਾਮਗੜੀਆਂ ਦਾ ਗੁਰਦੁਆਰਾ। ਸਿੱਖ ਨੇ ਕਦੇ ਇਹ ਨਹੀਂ ਸੋਚਿਆ ਕਿ ਜਿਹੜਾ ਉਹਦੇ ਵਿੱਚ ਗੁਰੂ ਹੈ ਉਹ ਕਿਹਦਾ। ਬਾਹਰਲੇ ਪਾਸੇ ਦੇ ਨੇਮ ਪਲੇਟਾਂ ਆਪਣੀਆਂ ਲੱਗ ਗਈਆਂ ਵੀ ਗੁਰਦੁਆਰਾ ਰਾਮਗੜੀਆ, ਗੁਰਦੁਆਰਾ ਰੰਗਰੇਟਾ, ਗੁਰੂ ਕਾ ਬੇਟਾ, ਗੁਰਦੁਆਰਾ ਲਵਾਣਿਆਂ ਦਾ, ਆਪਣੀਆਂ ਨੇਮ ਪਲੇਟਾਂ ਤਾਂ ਲੱਗ ਗਈਆਂ, ਪਰ ਜਿਹੜਾ ਉਹਦੇ ਵਿੱਚ ਗੁਰੂ ਹੈ ਉਹ ਕਿਹਦਾ। ਤੁਸੀਂ ਕਦੇ ਹਿੰਦੂ ਨੂੰ ਪੁੱਛ ਕੇ ਵੇਖਿਓ, ਪਿਆਰੇ ਸਿੱਖੋ ਤੂੰ ਕੌਣ ਹੈ, ਉਹ ਕਹਿੰਦਾ ਜੀ ਮੈਂ ਹਿੰਦੂ। ਤੇਰਾ ਧਰਮ ਕੀ ਹੈ, ਮੈਂ ਹਿੰਦੂ। ਤੇਰੀ ਜਾਤ ਕੀ ਹੈ, ਮੈਂ ਹਿੰਦੂ। ਕਿਸੇ ਮੁਸਲਮਾਨ ਨੂੰ ਪੁੱਛੋ ਤੇਰਾ ਧਰਮ ਕੀ ਹੈ, ਉਹ ਕਹਿੰਦਾ ਮੈਂ ਮੁਸਲਮਾਨ। ਤੇਰਾ ਨਾਂ ਕੀ ਹੈ, ਮੇਰਾ ਮੈਂ ਮੁਸਲਮਾਨ। ਤੇਰੀ ਜਾਤ ਕੀ ਹੈ, ਮੈਂ ਮੁਸਲਮਾਨ। ਸਿੱਖ ਨੂੰ ਪੁੱਛ ਕੇ ਵੇਖੋ ਤੂੰ ਕੌਣ ਹੈ, ਇਹ ਜੀ ਢਿੱਲੋ ਹੈ, ਇਹ ਜੀ ਰਵਿਦਾਸੀਆ, ਇਹ ਜੀ ਲਵਾਣਾ, ਇਹ ਜੀ ਰਾਮਗੜੀਆ। ਕੰਨ ਤਰਸਦੇ ਨੇ ਕੰਨ ਕਿ ਅਸੀਂ ਕਦੋਂ ਸੁਣਾਂਗੇ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ, ਅਸੀਂ ਕਦੋਂ ਸੁਣਾਂਗੇ। ਗੁਰੂ ਨੇ ਸਾਨੂੰ ਇੱਕ ਉਪਦੇਸ਼ ਕੀਤਾ ਇੱਕੇ ਵਾਰੀ ਪਿਆਰ, ਇੱਕੇ ਵਾਰੀ ਆਗਿਆ ਭਾਈ ਅਕਾਲ ਕੀ ਤਬੈ ਚਲਾਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਅਸੀਂ ਇੱਕ ਵਾਰੀ ਦਾ ਹੁਕਮ ਕੀਤਾ ਵੀ ਗੁਰੂ ਦਾ ਮੰਨਣ ਵਾਸਤੇ ਤਿਆਰ ਹੋ, ਮਾਫ ਕਰਿਓ। ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਜਿੱਥੇ ਮੈਂ ਗੱਲ ਕਰਦਾ ਕਿ ਧੜਾ ਅੱਜ ਸਾਡੇ ਤੇ ਇੱਕ ਸਵਾਲ ਚੁੱਕਦਾ ਹੈ ਕਿ 125 ਜਪਜੀ ਸਾਹਿਬ ਦੇ ਪਾਠ ਕਿਵੇਂ ਹੋ ਸਕਦੇ 24 ਘੰਟਿਆਂ ਵਿੱਚ। ਉਹਨਾਂ ਨੇ ਹਿਸਾਬ ਕਿਤਾਬ ਕਰ ਲਿਆ, ਪੜ੍ਹੇ ਲਿਖੇ ਜ਼ਿਆਦਾ ਹੋ ਗਏ ਨਾ, ਉਹਨਾਂ ਨੇ ਹਿਸਾਬ ਕਿਤਾਬ ਕਰ ਲਿਆ ਲੋਕੋ ਤਮੇ ਤਕਸੀਮ ਕਰਕੇ ਕਿ ਇੱਕ ਜਪਜੀ ਸਾਹਿਬ ਦੇ ਪਾਠ ਨੂੰ ਟਾਈਮ ਲੱਗਦਾ 15 ਮਿੰਟ, ਤੇ 15 ਮਿੰਟਾਂ ਦੇ ਹਿਸਾਬ ਨਾਲ ਉਹ ਕਹਿੰਦੇ 96 ਪਾਠ ਬਣਦੇ ਆ, 96 ਪਾਠ। ਤੇ ਬਾਬਾ ਸੌਂਦਾ ਕਦੋਂ ਸੀ, ਬਾਬਾ ਸਰੀਰ ਦੀ ਕਿਰਿਆ ਕਦੋਂ ਕਰਦਾ ਸੀ, ਬਾਬਾ ਪ੍ਰਸ਼ਾਦਾ ਪਾਣੀ ਕਦੋਂ ਛਕਦਾ ਸੀ, ਉਹ ਟਾਈਮ ਵਿੱਚੋਂ ਕੱਢ ਕੇ ਫਿਰ ਕਿਤੇ 125 ਪਾਠ ਕਿਵੇਂ ਹੋ ਸਕਦੇ ਜਪਜੀ ਸਾਹਿਬ ਦੇ। ਹੁਣ ਮੈਂ ਦੱਸਣ ਲੱਗਾ ਕਿ ਬਾਬਾ ਜਰਨੈਲ ਸਿੰਘ ਦਾ ਜੀਵਨ ਕੈਸਾ ਸੀ, ਕੇਵਲ ਤੇ ਕੇਵਲ ਇੱਕ ਪ੍ਰਸ਼ਾਦਾ, ਇੱਕ ਪ੍ਰਸ਼ਾਦਾ, ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਬਹੁਤਾ ਰੱਬ ਦਾ ਨਾਮ ਜਪਣਾ। ਤੇ ਉਹਨਾਂ ਦਾ ਜਿਹੜਾ ਪਾਠ ਕਰਨ ਦਾ ਟਾਈਮ ਸੀ ਨਾ ਜੀ, ਉਹ ਸਾਡੇ ਵਰਗੇ ਨਹੀਂ ਨਿਯੋਜਿਤ ਕਰ ਸਕਦੇ, ਜੇ ਸੱਚੀ ਪੁੱਛੋ ਤਾਂ ਅਸੀਂ ਨਹੀਂ ਅੰਦਾਜ਼ਾ ਲਾ ਸਕਦੇ। ਪਰ ਫਿਰ ਵੀ ਜਿਹੜੇ ਅੱਜ ਕਹਿੰਦੇ ਨੇ ਕਿ 15 ਮਿੰਟਾਂ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਹੁੰਦਾ ਤੇ 96 ਪਾਠ ਬਣਦੇ ਨੇ, ਉਹ ਉਹਨਾਂ ਲਈ ਹੈ ਜਿਹਨਾਂ ਨੇ 2-2 ਰੋਟੀਆਂ ਮੱਕੀ ਦੀਆਂ ਖਾ ਲਈਆਂ ਤੇ ਮੱਘਾ ਮੱਘਾ ਪੀ ਲਿਆ ਲੱਸੀ ਦਾ, ਤੇ ਜਦੋਂ ਪੈਂਦੀ ਨੇਸਤੀ ਜਿੰਨੇ ਚਿਰ ਚ ਇੱਕ ਵਾਸੀ ਲੈ ਕੇ ਮੂੰਹ ਮੁੜਦਾ ਨਾ ਮੁੜ ਕੇ ਦੁਬਾਰਾ, ਉਹਨੇ ਚਿਰ ਚ ਬਾਬਾ 10 ਪੌੜੀਆਂ ਜਪਜੀ ਸਾਹਿਬ ਦੀਆਂ ਪੜ ਜਾਂਦਾ ਸੀ। ਆਖੋ ਸਤਨਾਮ, ਇਹ ਉਹਨਾਂ ਦੀਆਂ ਬਾਤਾਂ। ਬਾਬਾ ਜਰਨੈਲ ਸਿੰਘ ਜੀ ਘੱਟ ਤੋਂ ਘੱਟ 5.5 ਮਿੰਟ ਤੇ ਵੱਧ ਤੋਂ ਵੱਧ 6.5 ਮਿੰਟਾਂ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਪੜ੍ਹ ਲੈਂਦੇ ਸੀ। ਗੁਰਮੁਖ ਰੋਮ ਰੋਮ ਹਰ ਧਿਆ, ਇਹ ਅਸਲ ਸੰਤ ਹੈ। ਅਸਲ ਸੰਤ ਲੋਕਾਂ ਤੋਂ ਓਲੇ ਹੋ ਕੇ ਬਹਿਣ ਦਾ ਯਤਨ ਕਰਦੇ ਆ। ਅੱਜ ਵਾਲੇ ਕਹਿੰਦੇ ਆਣ ਕੇ ਸਾਨੂੰ ਚੜਾਵਾ ਚੜਾਓ। ਬਾਬਾ ਜਰਨੈਲ ਸਿੰਘ ਨੇ ਬਾਣੀਆਂ ਆਪਣੀ ਜ਼ਿੰਦਗੀ ਵਿੱਚ ਕੰਠ ਕੀਤੀਆਂ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੋਂ ਬਾਅਦ ਉਹ 14ਵੇਂ ਮੁਖੀ ਚੁਣੇ ਗਏ ਹੈ। 25 ਅਗਸਤ 1977 ਨੂੰ ਉਹਨਾਂ ਦੇ ਦਸਤਾਰਬੰਦੀ ਹੋਈ, ਜਥੇਦਾਰ ਬਣੇ ਨੇ ਦਮਦਮੀ ਟਕਸਾਲ ਦੇ। ਇੱਕ ਮਾਈਆਂ ਕਰਨੀਆਂ ਪੈਂਦੀਆਂ, ਕਿੱਦਣ ਦੇ ਆਣ ਕੇ ਵਿਦਿਆਰਥੀ ਬਣੇ ਸੀ ਤੇ ਕਦੋਂ ਜਾ ਕੇ ਉਹਨਾਂ ਨੂੰ ਜਥੇਦਾਰ ਚੁਣਿਆ ਗਿਆ, ਤੇ ਜਥੇਦਾਰੀ ਦੀ ਦਸਤਾਰਬੰਦੀ ਹੋਈ। ਉਹਨਾਂ ਨੇ ਇੱਕ ਕੌਮ ਦੀ ਵਾਗਡੋਰ ਸੰਭਾਲੀ, ਉਦੋਂ ਵੀ ਮੁੰਡੇ ਮੋਨੇ ਸਨ। ਉਹਨਾਂ ਨੇ 2 ਸਾਲਾਂ ਵਿੱਚ ਸਰਦਾਰ ਕਿਵੇਂ ਬਣਾ ਦਿੱਤੇ ਜੇ ਸੱਚੀ ਪੁੱਛੋ ਨਾ, ਤੇ ਸਭ ਤੋਂ ਵੱਧ ਇਤਿਹਾਸ ਨੂੰ
देन जिहड़ी उह तुहाडे इलाके दी है, तुहाडे इलाके दी। जे सिखां दा 100 मुंडा शहीद होया ना जी, ते 100 विचों 90 मुंडे तुहाडे इलाके दे सन। जदों मैं इस इलाके विच किसे शंग शहीदी वारसी ते आउणा ना, ते इत्थों दे लोकां दा कहना, बजुर्गां दा कहना कि पुत वारसा 20 साल हो गया साडे पिंड विचों बरात नहीं चढ़ी। इहदा मतलब एक पीढ़ी पूरी खत्म कर दित्ती गई, एक पीढ़ी पूरी। कसूर साडा की सी? बाबा जरनैल सिंह जी ने यह सिख नौजवान सरदार किवें बनाए? पहली गल के वह आप पूरा सी, मेरे वर्गा अधूरा किसी नूं पूरा नहीं बना सकता। तो बाबा जी ने किसी नूं लैचियां थोड़ी पढ़ के दित्तियां, किसी के डौलियां नाल धागे थोड़ी बन्ने सी। उन्हां दी विचार ही इदां दे सी कि जिहड़ा उन्हां दे अगे बैठ के उन्हां दे विचार सुन लैंदा सी, पंथ दी खातर मरन वास्ते तैयार हो जांदा सी। असीं तां अज सिख भजाए ने गुरद्वारां विचों, असीं बनाए नहीं, पर बाबा जरनैल सिंह ने किवें बनाए? जदों कदे कथा करदे सी, मोने मुंडे बैठ के कथा सुन लैंदे सी ना, ते उहनां दे अंदर इक सिक्खी दा जाग लगदा सी। ते बाबा जरनैल सिंह जी कथा करके जदों जांदे सी बाहर नूं, दीवान तों बाहर नूं जाणा, ते नाल ही पंजां सत्तां मुंडिआं ने उठ के फतेह बुलाउणी डरदिआं डरदिआं, बाबा जी वाहिगुरू जी का खालसा वाहिगुरू जी, ते बाहां लंबियां सी जिन्हां ने दर्शन कीते उहनां नूं पता, दो कहिंदे कलावे च लै, दो कहिंदे कलावे च लै, नाल ही लै के बाहर नूं तुर पैणा गड्डी वल नूं। वाह, जदों जरनैल सिंह तुरिआ जांदा सी, इक वारी हवा भी रुक जांदी सी, हवा भी रुक जांदी सी। ते जांदिआं जांदिआं नौजवान मुंडे नूं पुछणा, कहिंदे जवानो बड़ा शरीर सांभिआ, बड़े डील डौले बणाए ने, किन्ना कु भार चक लैंदे हो? किसी ने कहना जी क्वांटल चक लैना, किसी ने कहना सवा क्वांटल चक लैना। ते बाबा जरनैल सिंह जी कहिंदे फिर जूड़े का भार किन्ना कहो, जे हत्थी इन्ना चुक लैना ते केसां दा भार किन्ना कहो। यह जुगत सी साधुआं दी, यह जुगत है जिहड़ी किसे किसे कोल है, साडे कोल नहीं। साडे कोल पता की है? सच जाणिओ, जिहड़ा बाबा जरनैल सिंह नाल इह गल्लां कर जांदा सी ना वी जूड़े दा भार किन्ना कहो, दूजे दिन उही दस्तार सजा के बाबा जरनैल सिंह जी दे कोले आ जांदा सी, दाढ़ी केस ना कट्टण दा प्रण लै के। ते बाबा जी फिर उहनूं अमृत छकाउंदे सन, ते फिर कहिंदे सी अज मैं इन्ने बंब तैयार कर दित्ते। मेरा यह अज दा विशा नहीं, सुणिओ ध्यान नाल, आपां संत विशे विच रहिणा। अज असीं सिख भजाए ने गुरद्वारां विचों, किवें? कई वारी नौजवान मुंडा आउंदा ना दरबार विच, ते सुरत किते होर गई हुंदी आ, सिर ते रुमाल बनना भुल जांदा, ते साडियां प्रधानगियां ने जां मेरे वर्गे जथेदारां ने आ चौड़े गातरिआं ने सिक्खी गुआई है, सिक्खी बनाई नहीं। मेरे वर्गा कदे कोई प्रचार करदा होवे ना, ते नौजवान वीर कदे नंगे सिर आ जावे ते कहना ते इह चाहीदा अपने कोलों रुमाल दे के कि छोटे वीर तेरा सिर नंगा, रुमाल दे नाल सिर ढक लै। पर साडी बोली पता की हुंदी आ? नंगे सिर मूँह चुकिआ तैनूं नहीं पता गुरद्वारे किदां आईदा। अगला उत्थों पिछे नूं मुड़ गया, वह कहिंदा मस्तां दा डेरा चंगा, भावें पग बन के चले जाओ भावें नंगे सिर चले जाओ, कोई कहिंदा ते नहीं ना कुछ। असीं सिख भजाए गुरद्वारा में तो सिख बनाए नहीं। गुरु बाबा कृपा करे कि रंग रतियां रूहां दे दर्शन दारे मेरी भैणो, जिहड़ी मैं विचार कर रहा सी अज तुहाडे ते, जे कोई सवाल करे कि बाबा हरनाम सिंह जी तो बाद अज तक किन्नियां मावां ने संत पुत पैदा किए, है कोई जवाब साडे कोले? माफ करना नहीं, साईं तुलसीदास रमैण करता वह मां नूं ताना दे के एक गल लिखता है, वह कहिंदा जननी जन तो भगत जन कह दाता कह सूर, नहीं तो जननी वाजरा काह गुआवे नूर। ते भोली मां ने ना तुलसीदास की बांह फड़ ली, कहिंदी वे तुलसीदास मैनू एक गल दसदा जाई, मैं 9 महीने बच्चे नूं अपनी कुख दे विच रख के पालदी हां, मैं किवें दसां कि मेरी कुख तो पैदा होने वाला बच्चा संत होगा, भगत होगा, सिख होगा, योद्धा होगा? वह कहिंदा अंदाजा लग सकता है, जे ते महा गुरबाणी पढ़न वाली, सेवा करन वाली, सिमरन करन वाली, बंदगी करन वाली, वह आंदा दावा कि उस मां की कुख तो पैदा होने वाला बच्चा संत होगा, सिख होगा, योद्धा होगा। तो जे अज के समय में मां नूं सारा दिन मोबाइल ही वेखण तो वेल नहीं, जां टैलीविजन तो वेल नहीं, फिर तो कन्नां च मुंदरां पाउण वाली पैदा होणगे पई, उहदा अंदाजा तुसीं आप ला सकदे हो कि अज सिखी कित्थे खड़ोती है। बाबा जरनैल सिंह जी याद रखियो, जे उन्हां विचों किसी ने सारा कुछ की वेखना, जे किसी ने कोई लीडर वेखना, जे किसी ने संत वेखना, जे किसी ने योद्धा वेखना, जे किसी ने जरनैल वेखना, जे किसी ने जथेदार वेखना, सारा कुछ बाबा जरनैल सिंह दे विच वेख्या जा सकदा सी। बाबा बंदा सिंह बहादुर तो बाद शेरे पंजाब दा राज आया, साडे कोले राजा ते सी शेरे पंजाब महाराजा रणजीत सिंह वर्गा, साडे कोले जथेदार सी अकाली फूला सिंह जी निहंग वर्गा, साडे कोले जरनैल ते सी शाम सिंह अटारी वाले वर्गा, हरी सिंह नलूए वर्गा। पर जे ये सारिया चीज़ां नूं इक्को बंदे विचों वेखना होवे ते उहदा नां है संत ज्ञानी जरनैल सिंह जी खालसा पिंडरां वाले।
ਜਿਹੜੇ ਇੱਕ ਸੰਤ ਤੋਂ ਹੁੰਦਿਆਂ ਹੋਇਆ ਲੋਕਾਂ ਵਿੱਚ ਹਰਮਨ ਪਿਆਰੇ ਲੀਡਰ ਤੱਕ ਬਣ ਗਏ, ਲੀਡਰ ਤੱਕ। ਅੱਜ ਤਰਲੋ ਮੱਛੀ ਲੋਕ ਹੋਏ ਪਏ ਨੇ ਕਿ ਉੱਥੋਂ ਤੱਕ ਅਸੀਂ ਕਿਤੇ ਪਹੁੰਚ ਜਾਈਏ, ਉੱਥੇ ਤੱਕ ਉਹੀ ਪਹੁੰਚ ਸਕਦਾ ਜਿਹਦੇ ਅੰਦਰ ਕਿਤੇ ਬਾਣੀ ਦਾ ਕਿਣਕਾ ਵਸਿਆ ਹੋਵੇ, ਉਹੀ ਪਹੁੰਚ ਸਕਦਾ ਹੈ। ਬਾਬਾ ਜਰਨੈਲ ਸਿੰਘ ਜੀ ਜਿਨ੍ਹਾਂ ਦੀ ਰਾਜਨੀਤੀ ਅੱਖ ਇਦਾਂ ਦੀ ਸੀ, ਕੋਈ ਜਰਨਲ, ਕੋਈ ਕਰਨਲ, ਕੋਈ ਸਿਪਾਹੀ ਜਿੰਨੇ ਰਿਟਾਇਰ ਹੋਏ ਉਹਨਾਂ ਨੂੰ ਘਰੋਂ ਘਰੀ ਜਾ ਕੇ ਲੱਭਣ ਦਾ ਯਤਨ ਕੀਤਾ ਤੇ ਆਪਣੀ ਫੌਜ ਵਿੱਚ ਉਹਨਾਂ ਨੂੰ ਭਰਤੀ ਕੀਤਾ। ਉਹਨਾਂ ਵਿੱਚੋਂ ਇੱਕ ਸੀ ਜਰਨਲ ਸੁਵੇਗ ਸਿੰਘ। ਇਹ ਬ੍ਰਹਮ ਗਿਆਨੀ ਦੀ ਅੱਖ ਹੈ, ਇਹ ਸੰਤ ਦੀ ਅੱਖ ਹੈ ਕਿ ਕੌਣ ਕਿੱਥੇ ਖੜੋ ਸਕਦਾ। ਅੱਜ ਦੀਆਂ ਬਾਤਾਂ ਨਹੀਂ ਪਿਆਰੇ ਭਾਈਓ, ਇੱਕ ਵਾਰੀ ਬੇਅਦਬੀ ਹੋਈ ਸੀ, ਉਦੋਂ ਇੱਕ ਵਾਰੀ ਨਰਕਧਾਰੀਏ ਨੇ ਜਦੋਂ ਬੇਅਦਬੀ ਕੀਤੀ ਸੀ ਕਾਗਜ਼ਾਂ ਦਾ ਪੋਥਾ ਕਹਿ ਕੇ, ਤੇ ਬਾਬਾ ਜਰਨੈਲ ਸਿੰਘ ਜੀ ਦਾ ਕਹਿਣਾ ਸੀ, ਕਹਿੰਦੇ ਸਿੱਖੋ ਆਪਾਂ ਜਿਉਂਦੇ ਹੀ ਮਰ ਗਏ, ਆਪਾਂ ਜਿਉਂਦੇ ਹੀ ਮਰ ਗਏ ਜੇ ਸਾਡੇ ਇਸ਼ਟ ਦੇ ਨਾਲ ਐਡਾ ਖਿਲਵਾੜ ਹੋਣ ਲੱਗ ਗਿਆ। ਤੇ ਅੱਜ ਬਜ਼ੁਰਗੋ ਇੱਕ ਗੱਲ ਧਿਆਨ ਵਿੱਚ ਦਿਓ ਕਿ ਅੱਜ ਤੋਂ 15-18 ਸਾਲ ਪਹਿਲਾਂ ਕਦੇ ਬੇਅਦਬੀ ਸ਼ਬਦ ਸੁਣਿਆ ਸੀ ਤੁਸੀਂ? ਸਿਰ ਮਾਰ ਕੇ ਘਾਰਾ ਭਰਿਓ, ਨਹੀਂ ਸੁਣਿਆ ਨਾ। ਹੁਣ ਤੁਸੀਂ ਖੱਬੇ ਨੂੰ ਤੁਰਪੋ ਤਾਂ ਵੀ ਬੇਅਦਬੀ ਦੀਆਂ ਬਾਤਾਂ, ਸੱਜੇ ਨੂੰ ਤੁਰਪੋ ਤਾਂ ਵੀ ਬੇਅਦਬੀ ਦੀਆਂ ਬਾਤਾਂ। ਸਵੇਰੇ ਉੱਠ ਕੇ ਆਪਣਾ ਮੋਬਾਈਲ ਖੋਲੋ, ਪਤਾ ਨਹੀਂ ਕਿੱਥੇ ਕਿੱਥੇ ਦੀਆਂ ਖਬਰਾਂ ਆ ਜਾਂਦੀਆਂ, ਕਿੱਥੇ ਕਿੱਥੇ ਬੇਅਦਬੀ ਹੋ। ਕਿਉਂ ਦੌਰ ਵਧਿਆ ਹੋਇਆ? ਇੱਕ ਸਮਾਂ ਸੀ ਗੁਰਦੁਆਰੇ ਦਾ ਕੁੰਡਾ ਖੁੱਲ੍ਹਾ ਰਹਿ ਜਾਣਾ ਤੇ ਆਪਾਂ ਪਤਾ ਕੀ ਕਹਿੰਦੇ ਸੀ, ਬੇਅਦਬੀ ਕੀ ਹੋਈ ਹੈ। ਗੁਰਦੁਆਰੇ ਦਾ ਕੁੰਡਾ ਖੁੱਲ੍ਹਾ ਰਹਿ ਗਿਆ, ਕੋਈ ਨਲਕੇ ਦੀ ਹੱਥੀ ਲਾ ਕੇ ਲੈ ਗਿਆ ਜਾਂ ਟੂਟੀਆਂ ਖੋਲ੍ਹ ਕੇ ਲੈ ਗਿਆ, ਇੱਥੋਂ ਤੱਕ ਸੀਮਤ ਸੀ। ਵੱਧ ਤੋਂ ਵੱਧ ਗੁਰਦੁਆਰੇ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਕੋਈ ਸਪੀਕਰ ਦਾ ਸਮਾਨ ਚੁੱਕ ਕੇ ਲੈ ਗਿਆ, ਸੈੱਟ ਚੋਰੀ ਹੋ ਗਿਆ ਸਪੀਕਰ ਦਾ। ਵੱਧ ਤੋਂ ਵੱਧ ਕਿਤੇ ਕੁੰਡਾ ਖੁੱਲ੍ਹਾ ਰਹਿ ਜਾਣਾ ਤੇ ਇੰਨੀ ਕੁ ਬੇਅਦਬੀ ਚੋਰੀ ਹੁੰਦੀ ਸੀ ਕਿ ਕੋਈ ਗੱਲਾ ਚੁੱਕ ਕੇ ਲੈ ਗਿਆ, ਗੋਲਕ ਲੈ ਗਿਆ ਚੁੱਕ ਕੇ, ਤੇ 10 ਵਜੇ ਪਤਾ ਲੱਗ ਜਾਂਦਾ ਸੀ ਬਈ ਪੈਸੇ ਕੱਢਣ ਵਾਲੇ ਨੇ ਪੈਸੇ ਕੱਢ ਲਏ ਤੇ ਗੋਲਕ ਫਲਾਣੇ ਦੇ ਖੇਤ ਵਿੱਚੋਂ ਮਿਲ ਗਈ, ਇਹੀ ਸੀ ਨਾ ਜੀ। ਤਾਂ ਮੈਨੂੰ ਮਾਫ ਕਰਿਓ, ਅੱਜ 10 ਜਿੰਦੇ ਲੱਗੇ ਹੋਣ ਗੁਰਦੁਆਰੇ ਦੇ ਗੇਟ ਨੂੰ ਤੇ ਹਰ ਵੇਲੇ ਦਿਲ ਇਹੀ ਧੜਕਦਾ ਰਹਿੰਦਾ ਕਿ ਪਤਾ ਨਹੀਂ ਕਿਹੜੇ ਸਿਰ ਫੇਰੇ ਨੇ ਆਉਣਾ। ਅੱਜ ਕੋਈ ਖਤਰਾ ਨਹੀਂ ਸਾਡੀਆਂ ਟੂਟੀਆਂ ਨੂੰ, ਕੋਈ ਖਤਰਾ ਨਹੀਂ ਸਾਡੀਆਂ ਗੋਲਕਾਂ ਨੂੰ, ਕੋਈ ਖਤਰਾ ਨਹੀਂ ਸਪੀਕਰ ਦੇ ਸਮਾਨ ਨੂੰ, ਕੋਈ ਧੜਕਾ ਲੱਗਾ ਰਹਿੰਦਾ ਕਿ ਪਤਾ ਨਹੀਂ ਕਿਹੜੇ ਸਿਰ ਫੇਰੇ ਨੇ ਆਉਣਾ ਤੇ ਬਗਲ ਮਾਰ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਜਾਣਾ ਤੇ ਬਾਹਰ ਜਾ ਕੇ ਬੇਅਦਬੀ ਕਰ ਦੇਣਾ। ਕਾਲਜਾ ਮੂੰਹ ਨੂੰ ਆਉਂਦਾ ਜਦੋਂ ਐਸੀ ਬਾਤ ਪਾਉਂਦਾ, ਅਸੀਂ ਟੂਟੀਆਂ ਬਚਾਉਂਦੇ ਬਚਾਉਂਦੇ, ਅਸੀਂ ਗੋਲਕਾਂ ਬਚਾਉਂਦੇ ਬਚਾਉਂਦੇ, ਅਸੀਂ ਸਪੀਕਰ ਦਾ ਸਮਾਨ ਬਚਾਉਂਦੇ ਬਚਾਉਂਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਨੂੰ ਨਹੀਂ ਬਚਾ ਸਕੇ, ਨਹੀਂ ਬਚਾ ਸਕੇ। ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਲਾਈਵ ਤੁਸੀਂ ਵੇਖੀ ਨਾ, ਵੇਖੀ ਆ ਨਾ। ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਰੱਖ ਗਿਆ ਸਾਨੂੰ ਕਿ ਜਾਂ ਤਾਂ ਅਗਲੇ ਪਾਸੇ ਸਪੇਸ ਬਹੁਤਾ ਸੀ ਜਾਂ ਛਾਲ ਮਾਰਨ ਵਾਲੇ ਦਾ ਬੈਲੈਂਸ ਪੂਰਾ ਨਹੀਂ ਬਣਿਆ, ਨਹੀਂ ਉਹਨੇ ਆਪਣੇ ਵੱਲੋਂ ਛਾਲ ਏਦਾਂ ਮਾਰੀ ਸੀ ਕਿ ਉਹ ਸਿੱਧਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੇ ਉੱਤੇ ਜਾ ਕੇ ਡਿੱਗਦਾ। ਤੇ ਇੱਕ ਗੱਲ ਨੂੰ ਸੋਚਿਓ, ਜੇ ਕਿਤੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੇ ਉੱਤੇ ਜਾ ਕੇ ਡਿੱਗ ਪੈਂਦਾ ਤੇ ਆਪਾਂ ਕਿਸੇ ਨੂੰ ਮੂੰਹ ਵਿਖਾਲਣ ਜੋਗੇ ਸੀ? ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਜਿਹੜੀ ਅਗਲੀ ਗੱਲ ਮੈਂ ਕਹਿਣ ਲੱਗਾ, ਦਰਬਾਰ ਸਾਹਿਬ ਦੇ ਅੰਦਰ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤ ਹੈ, ਚੋਬਦਾਰ ਉੱਥੇ ਖੜੇ ਨੇ, ਚੱਪੇ ਚੱਪੇ ਤੇ ਕੈਮਰਾ ਲੱਗਾ ਤੇ ਬੇਅਦਬੀ ਕਰਨ ਵਾਲਾ ਉੱਥੇ ਪਹੁੰਚ ਗਿਆ, ਉਹਨੇ ਸੰਗਤ ਦੀ ਭੀੜ ਵਿੱਚ ਦੀ ਹੁੰਦਿਆਂ ਹੋਇਆਂ ਬੇਅਦਬੀ ਕਰ ਦਿੱਤੀ ਤੇ ਵਿਚਾਰ ਹੀ ਹੋ ਸਕਿਆ। ਤਾਂ ਜਿਹੜੇ ਆਪਣੇ ਪਿੰਡਾਂ ਦੇ ਗੁਰਦੁਆਰੇ ਨੇ ਜਿੱਥੇ ਸਵੇਰ ਦੇ ਨਿਤਨੇਮ ਤੋਂ ਬਾਅਦ ਰਹਿਰਾਸ ਵੇਲੇ ਤੱਕ ਵੜਦਾ ਹੀ ਕੋਈ ਨਹੀਂ, ਉੱਥੇ ਕੀ ਸੇਫਟੀ ਆ ਬਈ ਆਪਣੇ, ਉੱਥੇ ਕੀ ਬਚਾ ਹੈ ਸਾਡਾ? ਇਸ ਗੱਲ ਦੇ ਉੱਤੇ ਚਿੰਤਾ ਆਪਾਂ ਸਿੱਖਾਂ ਨੇ ਪ੍ਰਗਟ ਕਰਨੀ ਹੈ। ਅੱਜ ਦੇ ਸਿੱਖ ਨੂੰ ਜੇ ਕਹੀਏ ਵੀ ਗੁਰਦੁਆਰੇ ਆਉਂਦਾ ਜਾਂਦਾ ਰਿਹਾ ਕਰ, ਬੇਅਦਬੀਆਂ ਰੁਕ ਜਾਣਗੀਆਂ, ਤੇ ਸਿੱਖ ਕਹਿੰਦਾ ਰੁਪਈਆ 20,000 ਚੱਕੋ, ਕੈਮਰੇ 4 ਹੋਰ ਲਵਾ ਦਿਓ ਗੁਰਦੁਆਰੇ ਵਿੱਚ, ਪਰ ਮੈਨੂੰ ਨਾ ਕਹੋ ਆਉਣ ਵਾਸਤੇ। ਕੈਮਰਾ ਬੇਅਦਬੀ ਨੂੰ ਰੋਕ ਨਹੀਂ ਸਕਦਾ, ਕੈਮਰਾ ਹੋਈ ਬੇਅਦਬੀ ਨੂੰ ਦਿਖਾਲ ਸਕਦਾ ਕਿ ਕਿਹਨੇ ਕੀਤੀ, ਕਿੰਨੇ ਵਜੇ ਕੀਤੀ ਹੈ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਸੇ ਨੇ ਆਣ ਕੇ ਸੁਣਾ ਦਿੱਤਾ ਸੰਤ ਜੀ ਸਰਕਾਰਾਂ ਤੁਹਾਨੂੰ ਮਾਰਨ ਨੂੰ ਫਿਰਦੀਆਂ। ਸੰਤ ਕਹਿੰਦੇ ਮੈਂ ਤੇ ਆਪ ਕੌਮ ਦੀ ਖਾਤਰ ਮਰਨ ਨੂੰ ਫਿਰਦਾ। ਘਰਾਣੇ ਦੇ ਵਿੱਚ ਘਰਾਣੇਦਾਰ ਪੁੱਤ ਪੈਦਾ ਹੁੰਦੇ ਆ, ਸੁਣਿਓ ਮੇਰੇ ਵੀਰੋ, ਲਾਣੇਦਾਰ ਪਰਿਵਾਰਾਂ ਵਿੱਚ ਲਾਣੇਦਾਰ ਪੁੱਤ ਪੈਦਾ ਹੁੰਦੇ ਆ। ਮੱਸੇ ਰੰਗੜ ਦਾ ਪ੍ਰਸੰਗ ਤੁਸੀਂ ਸਾਰਾ ਸੁਣਿਆ ਨਾ, ਇਤਿਹਾਸ ਭਾਈ ਸੁੱਖਾ ਸਿੰਘ ਦਾ, ਮਹਤਾਬ ਸਿੰਘ ਦਾ, ਜਦੋਂ ਮੱਸੇ ਨੇ ਆਣ ਕੇ ਉੱਥੇ ਨਾਚੀਆਂ ਲਗਾਈਆਂ ਤਾਂ ਉਹਦਾ ਸਿਰ ਕਿਹਨੇ ਵੱਢਿਆ ਸੀ? ਭਾਈ ਸੁੱਖਾ ਸਿੰਘ ਦੇ ਭਾਈ ਮਹਿਤਾਬ ਸਿੰਘ ਨੇ, ਤੇ ਜਨਰਲ ਸੁਵੇਗ ਸਿੰਘ ਘਰਾਣੇਦਾਰ ਲਾਣੇਦਾਰ ਪੁੱਤ ਹੈ। ਭਾਈ ਮਹਿਤਾਬ ਸਿੰਘ ਦਾ ਪੁੱਤ ਸੀ ਰਾਏ ਸਿੰਘ, ਰਾਏ ਸਿੰਘ ਦਾ ਪੁੱਤ ਸੀ
रतन सिंह भंगू पंथ प्रकाश वाला रतन सिंह भंगू के दो पुत हो गुरमुख सिंह सुरमुख सिंह गुरमुख सिंह के गांह पुत पैदा होया ना रखे नंद सिंह के घरे पुत पैदा होया ना रखे भगवान सिंह भगवान सिंह का पुत सी जरनल सवेग सिंह ये भाई महताब सिंह की अंशवंश है तो जे भाई महताब सिंह ने दरबार साहब के अंदर बेअदबी सहन नहीं की तो फिर जरनल सवेग सिंह सहन कर सकता सी ये मान दिता सच्चे पातशाह ने संतां दे जरिए जरनल सवेग सिंह फौज में शहीद हो जाता कोई एक पिंड जान दा कोई दस पिंड जान दे कोई एक चौंक च फोटो ला दिंदा उहदी पर अज उन्हें श्री अकाल तख्त साहब दे हित शहीदी प्राप्त की है तो बाबा जरनैल सिंह जी के बराबर फोटो लगती उन्होंने बराबर पूरी कौम उन्होंने सलूट मार दी मैं दो चीजा तो खिदमत में कहनी आओ जरा सुनियो जरनल सवेग सिंह 6 जून क्योंकि जो आप लड़ी की गल करिए ना जी तो 40 घंटे मैं लगातार इस प्रसंग की लड़ी नहीं टुटन देंगा 40 घंटे पर अज आप एक संत के जीवन के निकल रहे हैं कि एक पंजवी पास तो होकर बाणिया कंठ करके संत वाली पदवी पा के सरकार सीधा मत्था लाना यह एक ताकत सी गुरबाणी ताकत जनरल सवेग सिंह घराने का पुत है 6 जून 1984 मोर्चे तो बाहर आके लड़िया गोलियां बजिया गोलियां का शिकार होया फर्श उत्ते पिया कदे सरदार महा सिंह कलगियां वाले पातशाह नूं याद करता सी खदराने की ढाब उत्ते ते अज श्री अकाल तख्त साहब के सामने परिक्रमा में जनरल सवेग सिंह पिया ते भिंडरां वाले संतां नूं याद मना किते एक बार बाबा जरनैल सिंह जी के दर्शन हो जाण मरण तो पहला पहला मेरा मरना सफला हो जाएगा एक बिरहों दीयां बातां पाउण लगा बिरहों बजोग दीयां तुसां ने बड़ी बार सुनिया होगा सचखंड वासी कवीशर बापू बलदेव सिंह जी बैंका उन्हां दी एक बहुत कविता चरचरित्र है अज भी क्योंकि जड़ियां चीज़ां इंटरनेट के माध्यम जरिए सामियां पईयां दूरदर्शन तो उन्होंने रिकॉर्डिंग कराई सी 6वें पातशाह ते बाबा बुढ़ा साहब जी दे बिरहों बजोग दीयां गल्लां कि बाबा बुढ़ा साहब जी आखिरी साहां ते पए ने ते 6वें पातशाह नूं दर्शन दारे लोचते हुए याद करते हैं मैं सथाई वाली लाइन जड़ियाँ वो सचखंड वासी बापू बलदेव सिंह जी बैंका दियाँ रखिया हुई पर थले जड़ियाँ गल्लां पैरियां विच लिखियां वह जनरल सवेग सिंह दियाँ अपने वल्लों लिखण दा यतन किया क्योंकि उन्होंने कविता बड़ी मैनूं प्यारी लगी तो उसी कविता तर्जमा भी उन्होंने तर्जमे के थले लाइन अपनियां लिख के एक जनरल सवेग सिंह के बाबा जरनैल सिंह दी बिरहों बजोग दियाँ बातां लगा कह जनरल सवेग सिंह फर्श उत्ते पिया आखिरी साहां ते आ जी कदे बुल जुड़दे आ कदे बुल खुलदे आ कदे अखा मीट हुंदियां कदे अखा खुलदियां कदे धौण सज्जे नूं हिलदी कदे धौण खब्बे नूं हिलदी आ आखरी बार बाबा जरनैल सिंह जी नूं याद कर रही है ये बिछड़न लगी रूह की कह रही है उन्हां लाइनां नूं ढाडी हथा गा के हे ਸਹਿਕਦਾ ਨਾਲ ਟੈਕਦਾ ਪਿਆਰੇ ਨੂੰ ਵਾਜਾਂ ਮਾਰਦਾ ਤੇਰੇ ਬਾਜੋ ਰੂਹ ਮੇਰੀ ਤੜਫਦੀ ਤੋਰੇ ਹਿਰਦੇ ਚੋ ਹੈ ਪੁਕਾਰਦਾ ਪਿਆ ਸਹਿਕਦਾ ਨਾਲ ਟੈਕਦਾ ਪਿਆਰੇ ਨੂੰ ਵਾਜਾਂ ਮਾਰਦਾ ਤੇਰੇ ਬਾਜੋ ਰੂਹ ਮੇਰੀ ਤੜਫਦੀ ਤੋਰੇ ਹਿਰਦੇ ਚੋ ਹੈ ਪੁਕਾਰਦਾ ਉਹ ਸਮਾਂ ਸਫਲਾ ਹੋ ਗਿਆ ਜਿੰਦ ਚੱਲੀ ਜਿੰਦ ਚੱਲੀ ਪਰਦੇਸ ਆ ਮਿਲ ਪਿਆਰਿਆ ਆ ਮਿਲ ਪਿਆਰਿਆ Thank you.
उम्र सारी काल ती बन सकिया ना जरनैल मैं रहा सारी उम्र सी भटकदा हुण लाती दिल दी मेल में सी उम्र सारी काल ती बन सकिया ना जरनैल मैं रहा सारी उम्र सी भटकदा हुण लाती दिल दी मेल में हुण बख्शो मैनू आ गया जावा मैं पव चौतारिया जिंद चली जिंद चली परदेस आ मिल प्यारिया आ मिल प्यारिया करो अर्ज कलगिया वालेड़ा मैनू चरना विच थां दे दवे ओहो अपनी कौम दे वारसा विच मैनू भी ना दे दवे करो अर्ज कलगिया वालेड़ा मैनू चरना विच थां दे दवे ओहो अपनी कौम दे वारसा विच मैनू भी ना दे दवे अज प्रीत ते दिल राज ने और हिरदे चो है पुकारिया जिंद चली परदेस आ मिल प्यारिया आ मिल प्यारिया आ मिल प्यारिया एक बारी आपो अपने भले लिए कह लो सतनाम श्री वाहेगुरु जरनल सुवेक सिंह फर्श ते पिया बाबा जरनैल सिंह ने सिंगा नूं एक जकारा मार के एक इशारा दिता कहिंदे सिंगो चमकाउण दी गड़ी वाला साका दोहराउणा पवेगा आओ श्री अकाल तख्त साहिब दे हित परकरमां विच जाके शहीदियां प्राप्त करिए सिखो कदे संतां दे बोल तों अंदाजा लायो कि उहनां नूं शहीदी पाउण दा चाह किन्ना सी ते इह शहीदी वाली दात हारी सारी दे हिस्से विच नहीं आउंदी इक वारी फिर कह दिओ सतनाम श्री वाहिगुरु उहनां नूं चाह किन्ना सी जरनल सुवेक सिंह सोचता है कि एक बार मैं बाबा जरनैल सिंह के दर्शन हो जाए मेरा मरना सफला हो जाएगा जो संतान ने यह गल कही कि सिंगो आओ परकरमा में जाके शहीदियां पाउणियां ते मोर्चे विचों बाहर आने लगे ने पौड़ियां बड़िया छोटिया सी ते बाबा जरनैल सिंह जी वो पौड़ियां उतरते ने ते मगर सिंघां दी लाइन लगी हुई है जिहड़े भी सी नाल मोर्चे विच पिछे लाइन लगी ते संत तुरे आउंदे पता की गाउंदे आउंदे सी उहनां नूं शहीदी दा चाह किन्ना सी पढ़ लिओ तुसीं वी नाल दित्तिया बाज नहीं रहना धर्म सर दित्तिया बाज नहीं रहना दित्तिया बाज नहीं रहना धर्म सर दित्तिया बाज नहीं रहना दित्तिया बाज नहीं रहना धर्म सर दित्तिया बाज नहीं रहना दित्तिया बाज नहीं रहना धर्म सर संतां दा कहना धर्म सर दित्तियां बाज नहीं रहना दित्तियां बाज नहीं रहना धर्म सर दित्तियां बाज नहीं रहना ए संतां दा कहना ए संतां दा कहना ए संतां दा कहना धर्म सर दित्तियां बाज नहीं रहना बाबा जरनैल सिंह जी जरनल सुवेक सिंह दे कोल आए किसे कवि दे ख्याल ने जरनल सुवेक सिंह संतां दे संतां नूं वेख के इह गल कहिंदा संत जी आपां जंग जित गए आंदे कहने की चाहुंदा कहिंदा जी आपां जंग जित गए संत कहिंदे किवें कहिंदा जी तीन दिन हो गए हिंदुस्तान दीआं फौजां नूं बाहरों गोलियां चलाउंदे सी मैं तुहाडे सिंघां नूं नाल लै के अंदरों गोलियां चलाउंदा रहा गोलियां दा गोलियां दा मुकाबला चलदा रहा मैं तीन दिन हो गए मैं लागे नहीं ढुकन दिते
संत जी ये तो हूँ टैंक लैके अंदर आ बड़े तो टैंकों के नाल नहीं ना बंदा कोई मुकाबला कर सकता उंज आपां जंग जित गए। उन्हें जख्मी शेर ने अपनी छाती से हाथ मारदिया गल कही कहिंदा संत जी सौ गुरु रामदास महाराज के चरणों की जे कि एक अद्धा टैंक अपने को अंदर होंदा मैं इन्हों कदे लागे ना लग मैं कदे लागे ना लगन दिंदा। आत्मा परमात्मा में लीन कर गया जरनल सुवेक्षण उसी जगह तो गोलियां भरिया बाबा जरनैल सिंह 13 गोलियां लगियां इंटरनेट के पोस्टमार्टम रिपोर्ट घूम रही है वेख सकते 13 गोलियां कौम दा जरनैल फर्श से पिया पंजा दरियावां की धरती है पंजाब तरस के लोगों को कोई चीज मिली होवे तो लोग गवाना नहीं चाहते हाथ विचों याद रखियो वो चीज खुसण का डर बड़ा रहिंदा है जड़ी चीज कीमती होवे उहदा डर है गवाचण का ठीक इसे तरह बाबा जरनैल सिंह जी फर्श से पे जी फिर किसी कवि के ख्याल ने एक उडारी भरी है ख्याल का कोई पैमाना नहीं होता कितने तक भी जा सकते दिन का चढ़ा होने लगा सूरज ने किरण पाइया बाबा जरनैल सिंह के मुख के उत्ते धुप दियां किरण पाइया मीरी ते पीरी के निशान साहब के फरले आपो विच जुड़े तो बाबा जरनैल सिंह के मुख के उत्ते छां हो गई। कोई कवि कहिंदा है कि पंजाब पंजा दरियावां की धरती है कहिंदा उस वेले ऐ लगा कि जिवें इस पंजाब नूं बाबा जरनैल सिंह जी दे जान दा दुख सी एक डर सी क्योंकि तरस दे पंजाबियों नूं इहो जिहा योद्धा मिलिया जिहड़ा अपने हक दे सच दी गल करदा सी जिहड़ा कहिंदा सी पंजाब विच खुद मुख्तियारी चाहीदी अज तुसीं काले इहनां कानूनां विच गल मंगदे हो जिदन बाबा जरनैल सिंह ने बात पाई गल उदण भी इही सी कि पंजाब दा किसान अपनी फसल दा भा आप तय करेगा। सचखंड श्री दरबार साहब अमृतसर साहब की धरती अमृतसर नूं पवित्र धरती का दर्जा दिता जाए यह पवित्र नगरी है 764 ठेके ने अमृतसर दे विच शराब दे किधर पवित्र होगी इत्थे बस नहीं तुसी गड्डी पार्किंग में खड़ी करके पौड़ियां उतर के आयो कोई पौड़ी का पौडा इहो जिहा नहीं जिथे भइयां ने पान खा के ना थकिया होवे किधर होगी वह नगरी पवित्र इत्थे बस नहीं पंजाब दे विच मुंडियां वास्ते हर जिले में नशा छड़ाऊ केंद्र खुला ते अमृतसर शहर कैसा शहर है जिथे पंजाब दियां धीआं वास्ते भी नशा छड़ाऊ केंद्र खुल गया ए तो माड़े दिन कौम दे होर होणगे इत्थे बस नहीं बुच्चड़खाना अमृतसर विच लगा जिथे बुढ़ियां मझां लिजा के वढ़ियां जांदियां किधर दर्जा मिलूगा उहनूं पवित्र दा असीं घरां च बैठे रहांगे अपने पुत्र अपने बच्चों आईज टकरा के बाहर भेजण ते लगे रहांगे ते गुरु घर वल ख्याल कौन करेगा कदों जाएगा काम का ध्यान इधरले पासे ये विचार अधीन गल्लां ने ये विचारन वालियां ने बाबा जरनैल सिंह जी फरते पए ने मानो पंजां दरियावां दी धरती पंजाब कवि कहिंदा इवें लगा जिवें सतलुज ते ब्यास ने घुट के बाबे दे पैर फड़ लै होण जदों कोई कोई साह चलता घुट के पैर फड़ लै ते रावी ने बाबे दा सिर चुक के अपनी गोदी विच रख लिया जिवें कदे पंजवें पातशाह नूं अपनी बुक्कल विच लिया सी रावी ने और जेलम दे चढ़ाव ने बाबे दे डौलियां नूं घुट के जफा पा लिया कहिंदा इवें लगदा सी जिवें पंजां दरियावां दी धरती ए पंजाब बाबे नूं हत्थों गवाउणा नहीं सी चाहुंदा गवाउणा नहीं सी चाहुंदा कहिंदा सतलुज ते ब्यास ने बाबे दे घुट के पैर फड़े रावी ने सिर चक के गोदी च रखिया जेलम दे चढ़ाव ने बाबे दे डौलियां नूं जफा पाया ते मानो पंजे ही दरिया बाबा जरनैल सिंह नूं घुट के फड़ के ये कहिंदे होण बाबा ना जा ना जा ना जा ते बाबा जरनैल सिंह जी ये गल कहिंदे चुप हो जांदे ने मेरी कौम दियो वारसो मेरी मौत ते झोरा ना करियो मैं मुड़ के आवांगा मैं मुड़ के आवांगा मैं मुड़ के आवांगा कौम दा जरनैल शहीदी प्राप्त कर ऐसे ऐसे संत जन आउंदे ने जिहड़े दुनिया नूं इक राह दे के जांदे ने किन्ना डर बैठा रहा विरोधी धिरां च 24-25 साल डर बैठा रहा और अज तक है हाले कल दियां बातां हिमाचल प्रदेश विच साडे नौजवान होले महल्ले ते गए जिहदे मोटरसाइकल उत्ते बाबा जरनैल सिंह जी दी तस्वीर वाला झंडा लग्या होया सी निशान लग्या होया सी उन्हां दे 10-10 हज़ार दे चलान कटणे शुरू कर दित्ते ते झंडे लिखाए गए इहदा मतलब बाबे दी तस्वीर तों अज वी डर आउंदा अज वी डर आउंदा साडे तुहाडे तों किसे ने नहीं डरना क्योंकि अज भी डर आउंदा वो आप पूरा सी
ਤੇ ਅਣਖਾਂ ਗੈਰਤਾਂ ਵਾਲੇ ਜਿਹੜੇ ਕਹਿੰਦੇ ਉਹ ਮਰਦੇ ਨਹੀਂ ਹੁੰਦੇ। ਬਾਬਾ ਜਰਨੈਲ ਸਿੰਘ ਜੀ ਵੀ ਕਹਿੰਦੇ ਸੀ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਅੱਜ ਸਾਡੇ ਪੰਥ ਵਿੱਚੋਂ ਪੰਥ ਜਿਹੜੇ ਪੰਥ ਦੇ ਮੋਹਰੀ ਬਣੇ ਫਿਰਦੇ ਨੇ, ਅੱਜ ਰੁਲ ਗਿਆ ਕਿ ਨਹੀਂ ਰੁਲ ਗਿਆ? ਜਿੰਨਾ ਨੁਕਸਾਨ ਇਹਨਾਂ ਨੇ ਕੀਤਾ, ਉਧਰੋਂ ਜਥੇਦਾਰ ਬਿਆਨ ਦਿੰਦਾ ਜੀ ਅਕਾਲੀ ਦਲ ਖਤਮ ਹੋ ਗਿਆ ਤੇ ਸਿੱਖ ਖਤਮ ਹੋ ਗਿਆ, ਕੌਮ ਖਤਮ ਹੋ ਗਈ। ਮਾਫ਼ ਕਰਨਾ, ਅਕਾਲੀ ਦਲ ਖਤਮ ਨਹੀਂ ਹੋਇਆ, ਇੱਕ ਪਰਿਵਾਰਵਾਦ ਖਤਮ ਹੋਇਆ, ਇੱਕ ਪਰਿਵਾਰਵਾਦ। ਮੈਂ ਗੱਲ ਕਹਿਣ ਤੋਂ ਕਦੇ ਚੱਕਾਂਗਾ ਨਹੀਂ, ਬਜ਼ੁਰਗ ਬੈਠੇ ਨੇ ਤੇ ਪੁੱਛ ਕੇ ਵੇਖੋ ਆਪਣੇ ਵੱਡੇ ਵਡੇਰਿਆਂ ਨੇ ਮੌਰਾਂ 'ਚ ਡਾਂਗਾ ਖਾ ਕੇ ਅਕਾਲੀ ਦਲ ਖੜਾ ਕੀਤਾ 105 ਸਾਲ ਪਹਿਲਾਂ ਕੀਤਾ ਨਾ ਜੀ। ਸੁਣਿਓ ਹੁਣ ਧਿਆਨ ਦੇ ਨਾਲ, ਜਿੰਨੀ ਦੇਰ ਤੱਕ ਜਿੰਨੇ ਸਾਲ ਇਹਨਾਂ ਅਕਾਲੀਆਂ ਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਢਾਡੀ ਬੋਲਦੇ ਰਹੇ, ਕਵੀਸ਼ਰ ਬੋਲਦੇ ਰਹੇ, ਇਹਨਾਂ ਦੀ ਹਵਾ ਵੱਲ ਨੂੰ ਕਿਸੇ ਨੇ ਨਹੀਂ ਦੇਖਿਆ। ਇਵੇਂ ਹੈ ਨਾ ਜੀ, ਸ਼੍ਰੋਮਣੀ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਜਿੰਨੀ ਦੇਰ ਤੱਕ ਢਾਡੀ ਗੱਜਦੇ ਰਹੇ, ਕਵੀਸ਼ਰ ਗਾਉਂਦੇ ਰਹੇ, ਇਹਨਾਂ ਦੀ ਹਵਾ ਵੱਲ ਨੂੰ ਕਿਸੇ ਨੇ ਨਹੀਂ ਦੇਖਿਆ। ਜਿੱਦਣ ਦੀਆਂ ਇਹਨਾਂ ਨੇ ਕਬੱਡੀ ਦੇ ਮੈਚਾਂ 'ਤੇ ਲਿਆਣ ਕੇ ਬੰਬੇ ਤੋਂ ਡਾਂਸਰਾਂ ਲਿਆਣ ਕੇ ਐਕਟਰੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ, ਨਾ ਆਪਣਾ ਕੁਝ ਰੱਖਿਆ ਅਤੇ ਨਾ ਸਾਡਾ ਕੁਝ ਰਹਿਣ ਦਿੱਤਾ। ਜੇ ਸਹੀ ਮਾਇਨੇ ਵਿੱਚ ਪੁੱਛੋ ਤਾਂ ਬੰਦਾ ਉਦੋਂ ਉੱਜੜਦਾ ਜਦੋਂ ਬੰਦਾ ਕਰਾਹੇ ਪੈਂਦਾ, ਜਦੋਂ ਬੰਦਾ ਮੈਂ ਵਿੱਚ ਆ ਜਾਂਦਾ ਤੇ ਇਹਨਾਂ ਅੰਦਰ ਮੈਂ ਆ ਗਈ। ਇਹਦੇ ਭਲਾ ਹੋਵੇ ਉਸ ਭੈਣ ਦਾ ਜਿਹਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜਿਹਨੇ ਬੇਅਦਬੀ ਕਰਾਈ, ਜਿਹਨੇ ਬੇਅਦਬੀ ਤੇ ਰਾਜਨੀਤੀ ਕੀਤੀ, ਰੱਬ ਕਰਕੇ ਉਹਨਾਂ ਦਾ ਕੱਖ ਨਾ ਰਹੇ। ਤੇ ਗੁਰੂ ਰਾਮਦਾਸ ਮਹਾਰਾਜ ਨੇ ਅਰਦਾਸ ਬੜੀ ਛੇਤੀ ਸੁਣੀ, ਸੱਚੀ ਮੁੱਚੀ ਕੱਖ ਨਹੀਂ, ਸੱਚੀ ਮੁੱਚੀ ਕੱਖ ਨਹੀਂ। ਮੈਂ ਤੇ ਫਿਰ ਬੇਨਤੀ ਕਰਦਾ ਕਿਤੇ ਭੈਣੇ ਇੱਕ ਅਰਦਾਸ ਹੋਰ ਕਰ ਕਿ ਸਾਨੂੰ 328 ਸਰੂਪ ਜਿਹਨੇ ਖੁਰਦ ਬੁਰਦ ਕੀਤੇ ਕਿਤੇ ਉਹਨਾਂ ਦਾ ਵੀ ਜਾਂ ਤਾਂ ਪਤਾ ਲੱਗ ਜਾਵੇ, ਅਰਦਾਸ ਕਰ ਕਿਤੇ ਗੁਰੂ ਦੇ ਚਰਨਾਂ ਵਿੱਚ। ਖੁਦਾ ਮਨਜ਼ੂਰ ਕਰਦਾ ਹੈ ਦੁਆ ਜਬ, ਇਹਦਾ ਮਤਲਬ ਦਿਲੋਂ ਕੀਤੀ ਸੀ ਅਰਦਾਸ, ਦਿਲੋਂ। ਇਹ ਮੱਥਾ ਨਹੀਂ ਕਦੀ ਅੱਜ ਤੱਕ ਇਹਨਾਂ ਨੇ ਦਰਬਾਰ ਸਾਹਿਬ ਦਿਲੋਂ ਟੇਕਿਆ, ਜੇ ਸੱਚੀ ਪੁੱਛੋ ਤਾਂ ਮੱਥਾ ਨਹੀਂ ਟੇਕਿਆ ਦਿਲੋਂ ਕਦੀ, ਪਰ ਅਰਦਾਸ ਪਤਾ ਨਹੀਂ ਕਿਹੜੀ ਭਾਵਨਾ ਨਾਲ ਹੋ ਗਈ, ਦਿਲੋਂ ਹੋ ਗਈ। ਗੁਰੂ ਰਾਮਦਾਸ ਮਹਾਰਾਜ ਨੂੰ ਸੁਣੀ, ਖੈਰ ਆਪਣਾ ਵਿਸ਼ਵਾਸ। ਬਾਬਾ ਜਰਨੈਲ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ, ਮਾਮਾ ਨੇ ਛੀਣੇ ਪੁੱਤ ਜੰਮੇ। ਅੱਜ ਤੱਕ ਜਿੰਨੀ ਵਾਰੀ ਵੀ ਸਿੱਖ ਕੌਮ ਦੇ ਉੱਤੇ ਆਣ ਕੇ ਵਿਰੋਧੀਆਂ ਨੇ ਚੜ੍ਹਾਈ ਕੀਤੀ, ਉਹਨਾਂ ਨੂੰ ਸੋਧਾ ਲਾਉਣ ਵਾਲੇ ਵੀ ਸਿੱਖ ਹੀ ਪੈਦਾ ਹੋਏ, ਸਿੱਖ ਹੀ ਪੈਦਾ ਹੋਏ। 3500 ਲਾਸ਼ ਵੇਚ ਗਈ ਸੀ ਦਰਬਾਰ ਸਾਹਿਬ ਦੇ ਅੰਦਰ ਤੇ ਬਾਹਰ, ਸਰੋਵਰ ਦਾ ਪਾਣੀ ਇਵੇਂ ਲੱਗਦਾ ਜਿਵੇਂ ਲਹੂ ਨਾਲ ਭਰਿਆ ਪਿਆ ਹੋਵੇ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਇੱਧਰ ਮਾਮਾ ਨੇ ਛੀਣੇ ਪੁੱਤ ਜੰਮੇ ਸੀ। ਸ਼ਹਿਰ ਗੁਰਦਾਸਪੁਰ ਪਿੰਡ ਹੈ ਅਗਵਾਨ, ਅਗਵਾਨਾ ਖੁਰਦ, ਸਰਦਾਰ ਤ੍ਰਿਲੋਕ ਸਿੰਘ, ਮਾਤਾ ਪਿਆਰ ਕੌਰ ਨੇ ਇੱਕ ਪੁੱਤ ਜਣਿਆ ਸਤਵੰਤੀਆਂ ਦਾ, ਸਤ ਬਚਾਉਣ ਵਾਲਾ ਸਤਵੰਤ ਸਿੰਘ। ਚੰਡੀਗੜ੍ਹ ਦੇ ਨਜ਼ਦੀਕ ਪਿੰਡ ਹੈ ਮਲੋਆ, ਪਿਤਾ ਸਰਦਾਰ ਸੁੱਚਾ ਸਿੰਘ, ਮਾਤਾ ਕਰਤਾਰ ਕੌਰ ਨੇ ਪੁੱਤ ਜੰਮਿਆ। ਉਹ ਪਾਪ ਦਾ ਅੰਤ ਕਰਨ ਵਾਲਾ, ਉਹਦਾ ਨਾਂ ਰੱਖਿਆ ਬੇਅੰਤ ਸਿੰਘ। ਦੋਨਾਂ ਗੱਭਰੂਆਂ ਦੀਆਂ ਅੱਖਾਂ ਦੋ ਤੋਂ ਚਾਰ ਹੋਈਆਂ ਜਿਸ ਦਿਨ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਦਿੱਲੀ ਵਿੱਚ ਪੁਲਿਸ ਵਿੱਚ ਭਰਤੀ ਹੁੰਦੇ। ਉਦੋਂ ਉਹਨਾਂ ਦਾ ਇਰਾਦਾ ਕੋਈ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦਾ ਨਹੀਂ ਸੀ, ਕਿਉਂਕਿ ਲੜਾਈਆਂ ਹੁੰਦੀਆਂ ਨਹੀਂ, ਲੜਾਈਆਂ ਦੇ ਕਾਰਨ ਬਣਦੇ ਨੇ। ਜਿੱਦਣ ਕਿਤੇ ਅੰਗਰਖਕ ਬਣ ਕੇ ਮਗਰ ਖੜੇ ਹੁੰਦੇ ਸੀ ਨਾ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ, ਤੇ ਪ੍ਰਧਾਨ ਮੰਤਰੀ ਉਦੋਂ ਦਲੀਲਾਂ ਦਿੰਦੀ ਸੀ ਪਿੱਛੇ ਨੂੰ ਉਂਗਲੀਆਂ ਕਰ ਕਰਕੇ, ਕਹਿੰਦੀ ਇਹਨਾਂ ਵਰਗੇ ਬਣੋ, ਆ ਜਿਹੜੇ ਮੇਰੇ ਮਗਰ ਖੜੇ ਇਹਨਾਂ ਵਰਗੇ ਬਣੋ। ਉਹਨਾਂ ਵਰਗੇ ਪਰਮਾਤਮਾ ਨੇ ਫਿਰ ਉਹੀ ਬਣਾਏ ਸੀ। ਕੁਦਰਤ ਤੇਰੀ ਡਾਢਿਆ ਬੜੇ ਨਿਆਰੇ ਰੰਗ, ਭੀਖ ਮੰਗਾਵੇਂ ਸ਼ਾਹਾਂ ਤੋਂ ਤੇ ਤਖਤ ਬਿਠਾਵੇਂ ਨੰਗ, ਇਹ ਉਹਦੀਆਂ ਕੁਦਰਤਾਂ ਕਿ ਉਹਨੇ ਕਿਹਦੇ ਕੋਲੋਂ ਕਿਹੜੀ ਸੇਵਾ ਲੈਣੀ ਆ। ਖੈਰ ਮੈਂ ਵਾਰ ਦੇ ਅੰਕੜੇ ਤੁਹਾਡੇ ਨਾਲ ਕਹਿਣ ਲੱਗਾ, ਇੰਨਾ ਡਰ ਸੀ ਸਿੰਘਾਂ ਦਾ ਕਿ ਤਿੰਨ ਤਿੰਨ ਭੇਸ ਬਣਾ ਕੇ ਪ੍ਰਧਾਨ ਮੰਤਰੀ ਰਹਿਣ ਲੱਗੀ। ਅਸਲ ਕੌਣ ਹੈ ਇਸ ਗੱਲ ਦਾ ਪਤਾ ਸੀ ਭਾਈ ਬੇਅੰਤ ਸਿੰਘ ਨੂੰ, ਕਿਉਂਕਿ ਅਸਲ ਪ੍ਰਧਾਨ ਮੰਤਰੀ ਦੇ ਨਾਲ ਉਹਦਾ ਪੀਏ ਆਰ ਕੇ ਧਵਨ 6.5 ਫੁੱਟ ਉੱਚਾ ਕੱਦ ਦਾ ਹਰ ਵੇਲੇ ਉਹਦੇ ਨਾਲ ਰਹਿੰਦਾ ਸੀ, ਉਹਦੀ ਪੱਕੀ ਨਿਸ਼ਾਨੀ ਸੀ। 31 ਅਕਤੂਬਰ ਦਿਨ ਬੁੱਧਵਾਰ ਗਿਣਿਆ ਮਿੱਥਿਆ ਗਿਆ ਪ੍ਰਧਾਨ ਮੰਤਰੀ ਦੀ ਇੰਟਰਵਿਊ ਹੋਣੀ ਹੈ। ਆਪਣੇ ਬੰਗਲੇ ਤੋਂ ਬਾਹਰ ਆਉਣ ਤੋਂ ਪਹਿਲਾਂ ਬਾਹਰਲੇ ਹਾਲਾਤ ਪੁੱਛੇ ਜਾਂਦੇ ਸੀ ਟੈਲੀਫੋਨ ਕਰਕੇ। ਭਾਈ ਬੇਅੰਤ ਸਿੰਘ ਦੀ ਡਿਊਟੀ ਸੀ ਗੇਟ ਦੇ ਉੱਤੇ, ਭਾਈ ਸਤਵੰਤ ਸਿੰਘ ਨੇ ਕਿਸੇ ਸਿਪਾਹੀ ਦੇ ਨਾਲ ਆਪਣੇ ਪੇਟ ਦੀ ਖਰਾਬੀ ਦੱਸ ਕੇ ਆਪਣੀ ਡਿਊਟੀ ਬਦਲੀ ਕੀਤੀ, ਕਿਉਂਕਿ ਗੇਟ ਦੇ ਬਰਾਬਰ ਸੀ ਟੋਇਲਟਾਂ ਬਾਥਰੂਮ। ਇੱਕ ਦੋ ਵਾਰੀ ਐਵੇਂ ਜੀ ਗਿਆ, ਨਾਲ ਦਾ ਸਿਪਾਹੀ ਕਹਿੰਦਾ ਸਤਵੰਤ ਸਿੰਘ ਜੇ ਜ਼ਿਆਦਾ ਸਿਹਤ ਢਿੱਲੀ ਸੀ ਛੁੱਟੀ ਲਿਖ ਕੇ ਦੇ ਦਿੰਦਾ। ਹੱਸ ਕੇ ਆਖਣ ਲੱਗਾ ਬਸ ਹੁਣ ਜਾਇਆ ਨਾ, ਮੁੜ ਕੇ ਜਾਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਤਾ ਸੀ ਹੁਣ ਟਾਈਮ ਲੱਗ ਗਿਆ, ਆ ਗਿਆ ਦਿਨ ਦਾ ਚੜ੍ਹਾ ਹੋ ਗਿਆ। ਹੁਣ ਜਦੋਂ ਪ੍ਰਧਾਨ ਮੰਤਰੀ ਨੇ ਆਪਣੇ ਬੰਗਲੇ ਤੋਂ ਬਾਹਰ ਆਉਣਾ, ਉਹਨੇ ਅੰਦਰੋਂ ਰਿਸੀਵਰ ਨੰਬਰ ਡਾਇਲ ਕੀਤਾ, ਬਾਹਰ ਕੌਲੇ ਤੇ ਰਿਸੀਵਰ ਲੱਗਾ, ਬੈਲ ਵੱਜੀ, ਭਾਈ ਬੇਅੰਤ ਸਿੰਘ ਨੇ ਰਿਸੀਵਰ ਚੱਕਿਆ। ਯੈਸ ਸਰ, ਉਹ ਔਰਤ ਸੀ ਉਹਨੂੰ ਸਰ ਕਹਿੰਦੇ ਸੀ, ਉਹ ਕਹਿੰਦਾ ਯੈਸ ਸਰ, ਤੇ ਅੱਗੋਂ ਪ੍ਰਧਾਨ ਮੰਤਰੀ ਪੁੱਛਦੀ ਕਹਿੰਦੀ ਅਰੇ ਬੇਅੰਤ ਸਿੰਘ ਬਾਹਰ ਸਭ ਕੁਝ ਠੀਕ ਆ? ਨਾ ਚਾਹੁੰਦਿਆਂ ਹੋਇਆ ਵੀ ਝੂਠ ਬੋਲ ਦਿੱਤਾ, ਕਹਿੰਦਾ
सर बाहर सब कुछ ठीक है। इन्नी गल कह के रिसीवर रखा कौले ते कलगियां वाले पातशाह नूं याद करदा एक गल कहिंदा मनो मनी कहिंदा बीबा जी एक बारी बाहर दे आओ जिहड़ी अज बाहर पढ़ लो आउण वाली तुसां कदे सुपने विच वी नहीं सोचिया होणा। इन्नी गल कह के भाई सतवंत सिंह नूं कीता इशारा भाई शिकार आ रहा सचेत हो जा। भाई सतवंत सिंह ने अपनी पोजिशन लई आर के धवन ते कमांडो फोर्स वालिआं दे नाल हिंदुस्तान की प्रधानमंत्री 31 अक्तूबर दिन बुधवार सुबह के 9 बजे अपने बंगले तो बाहर तुरी आउंदी है। एक एक कदम कमांडो फोर्स वालिआं ने मिला के भाई बेअंत सिंह की निगाह पै गई है। भाई बेअंत सिंह के लक दे नाल लग्या होया रिवॉल्वर ओने रख्या रिवॉल्वर पानी पत्रो नी मुड़के दोस्तां जा अख मलाई आओ साड़ी ला के बीबीसी सामने आई जदों प्रधानमंत्री आई गेट दे उत्ते भाई बेअंत सिंह ने खोलिया गेट अज जिंदगी का आखिरी मार के सलूट कट के रिवॉल्वर करके गोलियां है।
उसने सी तख्त खिलारिया अज बोटी बोटी दिती है खिलारो हो जेड़ा चाड़िया हो जेड़ा चाड़िया करज सिंगाजार हो फूल सने दिता योद्या उतारो वारसा सुरखरू हो गए वारसा सुरखरू हो गए हो नाले छड दे दिकारे वार वार हदर बाजा करंदियां मर्दा तेरियां जग विच रहंदियां बेअंत सिया तेरियां जग विच रहंदियां सतवंत सिया तेरियां हां जी हां मरा दुनिया जान हां पांच गोलियां भाई बेअंत सिंह ने चलाईयां कुछ लगदियां कुछ कोल दी लंघ गईयां प्रधानमंत्री लगी है भजन अगले पासो भाई सतवंत सिंह सामने आ गया एक बार पूछा कहिंदी अरे सतवंत सिंह जे क्या कहिंदा ए टठे अकाल तख्त दा बदला इन्नी गल कह के इक्के मेरा घोड़ा दबिया बाई गोलियां बजदी लंघ गईयां आर पार बंदा दिसण लग गया सी नाल दे कमांडो फोर्स वाले ने गोलियां चलाईयां एक दूजे नूं बचाउण लगे जदों याद होण लगी कदे भाई सतवंत सिंह बेअंत सिंह दे उत्ते कदे भाई बेअंत सिंह सतवंत सिंह दे उत्ते जदों याद विच भाई बेअंत सिंह थाहे शहीदी प्राप्त कर गए तेरह गोलियां लगियां सी भाई सतवंत सिंह दे केर सिंह मास्टरमाइंड केर सिंह दे नाल भाई सतवंत सिंह नूं गिरफ्तार किया गया बारह गोलियां उहदे पिंडे चों कढ़ियां गईयां एक गोली उहदे पिंडे चों नहीं कढ़ी गई वह गोली अज परिवार कोले सांभी पई है किवें परिवार कोले आई लगभग 50 महीने इन्हां दा केस चलिया 4 साल 2 महीने 1520 दिन बनते हैं कदे फिर समा बनिया तुहाडे नाल उन्हां 1520 दिनां दी बात पा के ते एक गोली जिहड़ी परिवार कोले पहुंची ओह किवें पहुंची है फिर कदे समा बनिया तुहाडे नाल इह बातां पाउण दा यतन करांगा फुल्लां चुक्कां दी खिमा थोड़ा जिहा टका बना के रखियो आप सारिआं दा मैं बहुत बहुत धन्नवाद करदा जो आप जी पिछले लंबे समय तों सवेर तों लै करके शामां पै गईआं संध्या दा टाइम आ गया ਵਾਹਿਗੁਰੂ ਤੁਹਾਡਾ ਇੱਥੇ ਬਿਠਿਆ ਇੱਕ ਇੱਕ ਪਲ ਇੱਕ ਇੱਕ ਘੜੀ ਇੱਕ ਇੱਕ ਸਵਾਸ ਲੇਖੇ ਵਿੱਚ ਲਾਵੇ ਮੈਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ ਅਤਿ ਸਤਿਕਾਰਯੋਗ ਪੰਥ ਦਾ ਸਤਿਕਾਰਿਆ ਹੋਇਆ ਗੁਰੂ ਕਾ ਕੀਰਤਨੀ ਜਥਾ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਬਡਾਲਾ ਸਿੱਖ ਸਦਭਾਵਨਾ ਦਲ ਜਿਨ੍ਹਾਂ ਨੇ ਮੋਰਚਾ ਲਾਇਆ ਹੋਇਆ ਜਲਿਆਂ ਵਾਲੇ ਬਾਗ ਕੋਲ 328 ਸਰੂਪਾਂ ਵਾਸਤੇ ਮੇਰਾ ਸਮਾਂ ਵੱਧ ਜਾਵੇਗਾ ਸਿੱਖੋ ਜਿਸ ਇੱਕ ਸਰੂਪ ਨੂੰ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਲਿਜਾਂਦੇ ਹਾਂ ਨਾ ਜੀ ਭਾਵੇਂ ਆਪਾਂ ਇੱਥੋਂ ਸੁਖਾਸਨ ਕਰਕੇ ਅੰਦਰ ਨਿੱਜ ਸਥਾਨਾਂ 'ਤੇ ਲਿਜਾਣਾ ਜਾਂ ਅੰਦਰੋਂ ਲਿਆਣ ਕੇ ਆਪਾਂ ਇੱਥੇ ਪ੍ਰਕਾਸ਼ ਕੀਤਾ ਇੰਨੀ ਦੂਰੀ 'ਤੇ ਵੀ ਲਿਜਾਈਏ ਅਤੇ ਇੱਕ ਸਿੱਖ ਅੱਗੇ ਜਲ ਦਾ ਛਿੜਕਾਓ ਕਰਦਾ ਇੱਕ ਸੋਹਣੀਆਂ ਪਲਕਾਂ ਵਿੱਚ ਲਪੇਟ ਕੇ ਆਪਣੇ ਸਿਰ 'ਤੇ ਧਰਦਾ ਅਤੇ ਇੱਕ ਪਿੱਛੇ ਜਾਂਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੌਰ ਦੀ ਸੇਵਾ ਕਰਦਾ ਕਰਦਾ ਕਿ ਨਹੀਂ ਕਰਦਾ ਹੁੰਦਾ ਨਾ ਜੀ ਅਤੇ ਜਿਸ ਇੱਕ ਸਰੂਪ ਨੂੰ ਇੱਥੋਂ ਉੱਥੇ ਤੱਕ ਲਿਜਾਣਾ ਅਤੇ ਇੱਕ ਅੱਗੇ ਜਲ ਦਾ ਛਿੜਕਾਓ ਕਰਦਾ ਇੱਕ ਸਿਰ 'ਤੇ ਧਰਦਾ ਇੱਕ ਪਿੱਛੇ ਚੌੜ ਦੀ ਸੇਵਾ ਕਰਦਾ ਕਦੇ ਸੋਚਿਓ ਕਿ 328 ਸਰੂਪ ਅਤੇ ਉਹਦੇ ਅੱਗੇ ਕਿਹਨੇ ਛਿੜਕਾਇਆ ਸੀ ਜਲ ਅਤੇ ਕਿਹਨੇ ਧਰਿਆ ਸੀ ਆਪਣੇ ਸਿਰ ਦੇ ਉੱਤੇ ਅਤੇ ਕਿਹਨੇ ਕਿਹਨੇ ਕੀਤਾ ਸੀ ਪਿੱਛੇ ਚੌੜ ਕਦੇ ਇਹ ਗੱਲ ਨੂੰ ਖੋਲ੍ਹਣ ਦਾ ਯਤਨ ਕਰਿਓ ਇਹ ਵਿਚਾਰਨਯੋਗ ਗੱਲਾਂ ਨੇ ਸਾਡੇ ਵਾਸਤੇ ਅੱਜ ਜਿਹੜਾ ਪਰਿਵਾਰਵਾਦ ਸਾਡੇ ਵਿੱਚੋਂ ਖਤਮ ਹੋਇਆ ਨਾ ਜੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ ਨਹੀਂ ਤਾਂ ਉਹਨਾਂ ਦੇ ਆਉਣ ਦੇ ਉੱਤੇ ਰਾਗੀਆਂ ਦੇ ਸ਼ਬਦ ਬਦਲ ਜਾਂਦੇ ਸੀ ਮਨ ਮਰਜ਼ੀ ਦੇ ਸ਼ਬਦ ਪੜੇ ਜਾਂਦੇ ਸੀ ਉੱਥੇ ਮਨ ਮਰਜ਼ੀ ਦੇ ਅਤੇ ਜਿਹੜਾ ਆਪਣੀ ਰੀਤ ਮੁਤਾਬਕ ਮਰਿਆਦਾ ਵਿੱਚ ਰਹਿ ਕੇ ਕੀਰਤਨ ਕਰਦਾ ਸੀ ਅਤੇ ਜਦੋਂ ਬੰਦੇ ਦੇ ਜੀਵਨ ਦੇ ਉੱਤੇ ਉਹ ਗੱਲਾਂ ਲੱਗਦੀਆਂ ਸੀ ਅਤੇ ਫਿਰ ਉਸ ਰਾਗੀ ਜਥੇ ਦੀ ਛੁੱਟੀ ਕਰ ਦਿੱਤੀ ਜਾਂਦੀ ਸੀ ਜਿਹੜਾ ਸੱਚ ਬੋਲਦਾ ਸੀ ਉਹਨਾਂ ਦੇ ਨਾਲ ਉਹਨਾਂ ਦੇ ਮੈਂਬਰ ਸਾਹਿਬਾਨ ਸਤਿਕਾਰਯੋਗ ਸੁਖਦੇਵ ਸਿੰਘ ਜੀ ਲਖਾਣਾ ਸਾਹਿਬ ਉਹਨਾਂ ਵੱਲੋਂ ਢਾਡੀ ਜਥੇ ਵਾਸਤੇ ਸਤਿਕਾਰ ਵੀ ਆਇਆ ਗੁਰੂ ਬਾਬਾ ਕਿਰਪਾ ਕਰੇ ਸਮੇਂ ਸਮੇਂ ਉਹ ਉੱਥੇ ਜਾ ਕੇ ਸੇਵਾ ਵੀ ਕਰਦੇ ਨੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਗਰ ਦੀ ਪੰਚਾਇਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਂਪੁਰਖ ਜਿਨ੍ਹਾਂ ਦੀ ਯਾਦ ਆਪ ਜੀ ਜੁੜੇ ਬੈਠੇ ਹੋ ਤੁਹਾਡਾ ਬੱਚਾ ਬੱਚਾ ਸੰਤ ਬਣ ਜਾਵੇ ਮੈਂ ਇਹ ਅਰਦਾਸ ਬੇਨਤੀ ਕਰਦਾ ਗੁਰੂ ਬਾਬਾ ਕਿਰਪਾ ਕਰੇ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ ਤੁਹਾਡੇ ਸਾਰਿਆਂ ਦੀਆਂ ਬੱਚਿਆਂ ਦੀਆਂ ਤੰਦਰੁਸਤੀਆਂ ਅਰਦਾਸਾਂ ਚੜ੍ਹਦੀ ਕਲਾ ਕਰ ਰਿਹਾ ਹਾਂ ਕੋਟੋਂ ਟਾਂਤਰਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦਾ ਜਿਨ੍ਹਾਂ ਨੇ ਖੁੱਲ੍ਹੇ ਦਰਸ਼ਨ ਦੁਆਰੇ ਦੇ ਕੇ ਨਿਹਾਲ ਕੀਤਾ ਸੱਚੇ ਪਾਤਸ਼ਾਹ ਦੇ ਆਪਾਂ ਦੋਹੀ ਧਿਰਾਂ ਰਿਣੀ ਆ ਤੁਹਾਨੂੰ ਆਪਣੀ ਗੋਦ ਵਿੱਚ ਬਿਠਾ ਲਿਆ ਮੈਨੂੰ ਆਪਣੇ ਚਰਨਾਂ ਵਿੱਚ ਖੜ੍ਹੇ ਹੋ ਕੇ ਕੁਝ ਬੋਲਣ ਦਾ ਯਤਨ ਦਿੱਤਾ
ਇਹ ਸੱਚੇ ਪਾਤਸ਼ਾਹ ਦੀ ਕਿਰਪਾ। ਸਤਿਗੁਰੂ ਇਸੇ ਤਰ੍ਹਾਂ ਨਜ਼ਰੇ ਰਹਿਮਤ ਬਣਾਈ ਰੱਖਣ, ਮੈਨੂੰ ਸੱਚ ਬੋਲਣ ਦੀ ਸੱਚਾ ਪਾਤਸ਼ਾਹ ਜ਼ੁਰਤ ਬਖਸ਼ੇ। ਇਹ ਅਸੀਸ ਤੁਹਾਡੀ ਹੈ, ਮੈਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਤੁਸੀਂ ਸਾਡੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਿਓ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਮਾਨਕ ਸਾਊਂਡ ਸਰਵਿਸ ਗੁਰਮੁਖ ਨੇ ਗੁਰੂ ਕੇ ਪਿਆਰ ਵਾਲੇ ਭਾਉ ਵਾਲੇ ਨੇ, ਨਹੀਂ ਤੇ ਕਈ ਵਾਰੀ ਨਾ ਦੀਵਾਨਾਂ ਵਿੱਚ ਇੱਦਾਂ ਦੇ ਸਾਊਂਡ ਵਾਲੇ ਮਿਲਦੇ ਆ ਕਿ ਉਹਨਾਂ ਨੇ ਇੱਕ ਵਾਰੀ ਸਾਊਂਡ ਫਿੱਟ ਕੀਤੀ ਅਤੇ ਮੁੜ ਕੇ ਉੱਧਰ ਜਾ ਕੇ ਕਿਤੇ ਹੱਥ ਦੇ ਉੱਤੇ ਜਰਦਾ ਰੱਖ ਕੇ ਮਿਲ ਲਿਆ, ਲੱਭੀ ਜਾਈਦਾ ਸਾਊਂਡ ਵਾਲਾ ਕਿੱਥੇ ਆ। ਪਰ ਇਹ ਗੁਰੂ ਕੇ ਪਿਆਰ ਵਾਲੇ ਨੇ, ਭੈ ਵਿੱਚ ਚੱਲਣ ਵਾਲੇ ਨੇ, ਭਾਉ ਵਿੱਚ ਚੱਲਣ ਵਾਲੇ। ਬਹੁਤ ਆਨੰਦ ਆਇਆ ਸਾਊਂਡ ਵਿੱਚ ਗਾ ਕੇ। ਵਾਹਿਗੁਰੂ ਇਹਨਾਂ ਦੇ ਕਾਰੋਬਾਰ ਨੂੰ ਹੋਰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰੇ। ਮੈਂ ਸਮੁੱਚੇ ਵੀਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਸਾਊਂਡ ਨੂੰ ਚਲਾ ਕੇ ਸੇਵਾ ਨੂੰ ਨਿਭਾਉਣ ਦਾ ਯਤਨ ਕੀਤਾ, ਕਿਉਂਕਿ ਸਭ ਤੋਂ ਔਖਾ ਕੰਮ ਇਹੀ ਹੈ। ਇਲੈਕਟ੍ਰੋਨਿਕ ਚੀਜ਼, ਪਤਾ ਨਹੀਂ ਕਿਹੜੀ ਤਾਰ ਕਿੱਧਰਲੇ ਪਾਸੇ ਨੂੰ ਜੁੜ ਜਾਣੀ ਅਤੇ ਸਾਰੇ ਪ੍ਰਚਾਰਕਾਂ ਨੇ ਅੱਖਾਂ ਇੱਧਰਲੇ ਪਾਸੇ ਨੂੰ ਕੱਢਣੀਆਂ ਸ਼ੁਰੂ ਕਰ ਦੇਣੀਆਂ। ਪਹਿਲਾਂ ਪ੍ਰਚਾਰਕ ਕੱਢਣਗੇ, ਫਿਰ ਪ੍ਰਬੰਧਕ ਕੱਢਣਗੇ। ਪਲੇ ਪਲੇ ਸੱਚਾ ਪਾਤਸ਼ਾਹ ਕਿਰਪਾ ਕਰੇ, ਤੁਹਾਨੂੰ ਤੰਦਰੁਸਤੀ ਦਾਤ ਬਖਸ਼ ਕਰੇ। ਮੈਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ। ਆਓ ਇੱਕ ਵਾਰ ਸਾਰੀਆਂ ਸਿੱਖ ਸੰਗਤਾਂ ਆਉਂਦਿਆਂ ਫਤਿਹ ਦੀ ਸ਼ਾਨ ਪਾਈ ਜਾਂਦੇ ਆ, ਫਤਿਹ ਦੀ ਸ਼ਾਨ ਪਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਦਮ ਤੇ ਸਤਿਕਾਰ ਕਰਦੇ ਹੋਏ, ਸਤਿਕਾਰਯੋਗ ਛੋਟਾ ਵੀਰ ਗੁਰਵਿੰਦਰ ਸਿੰਘ ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਦਰਸ਼ਨ ਦਾਰੇ ਕੀਤੇ, ਕਿਉਂਕਿ ਮੇਰੇ ਇਲਾਕੇ ਵਿੱਚ ਦਮਨਮੀ ਟਕਸਾਲ ਮਹਿਤਾ ਚੌਂਕ ਜਥਾ ਭਿੰਡਰਾਂ ਉਹਨਾਂ ਦੀ ਟਕਸਾਲ ਦੀ ਇੱਕ ਬ੍ਰਾਂਚ ਹੈ, ਆਪਣੇ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਸਮਸਤਪੁਰ ਨਗਰ ਪੈਂਦਾ ਹੈ। ਉੱਥੇ ਇਹ ਵਿਦਿਆਰਥੀ ਜਨ ਉੱਥੋਂ ਵਿੱਦਿਆ ਪ੍ਰਾਪਤ ਕਰਦੇ ਨੇ, ਉੱਥੇ ਵੀ ਕਈ ਵਾਰੀ ਮੇਲ ਮਿਲਾਪ ਹੋਇਆ ਅਤੇ ਇੱਥੇ ਅੱਜ ਆਪਣੇ ਨਗਰ ਵਿੱਚ ਲੈਣ ਕੇ ਤੁਹਾਡੇ ਦਰਸ਼ਨ ਦਾਰੇ ਕਰਾਏ। ਮੈਂ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ। ਵਾਹਿਗੁਰੂ ਨਾਮ ਬਣ ਦੀਆਂ ਦਾਤਾਂ ਇਸੇ ਤਰ੍ਹਾਂ ਇਹਨਾਂ ਦੀ ਝੋਲੀ ਵਿੱਚ ਪਾਈ ਰੱਖੇ, ਚੜ੍ਹਦੀਆਂ ਕਲਾ ਬਸ਼ ਕਰੇ, ਹਰਮਦਾਨ ਫਤਿਹ, ਲੰਮੀਆਂ ਉਮਰਾਂ। ਮੈਂ ਅਰਦਾਸ ਬੇਨਤੀ ਕਰਦਾ ਹਾਂ ਸਾਰੀਆਂ ਸਿੱਖ ਸੰਗਤਾਂ ਨੂੰ, ਢਾਡੀ ਜਥੇ ਦੇ ਸਤਿਕਾਰ ਵਿੱਚ ਮਾਇਆ ਆਈ, ਜਿਨ੍ਹਾਂ ਖਜ਼ਾਨੇ 'ਚੋਂ ਮਾਇਆ ਆਈ, ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾ ਬਸ਼ ਕਰਨ। ਇੱਕ ਜਕਾਰਾ ਆਪਾਂ ਮਹਾਂਪੁਰਖਾਂ ਦੀ ਕਮਾਈ ਵਾਸਤੇ ਅਤੇ ਇੱਕ ਸਾਡੀ ਕੌਮ ਨੂੰ ਜਿਹੜਾ ਪਿਛਲੇ ਦਿਨੀ ਘਾਟਾ ਪਿਆ, ਸਾਡਾ ਲੱਕ ਟੁੱਟ ਗਿਆ, ਬਾਈ ਦੀਪ ਸਿੱਧੂ ਕੌਮ ਦਾ ਹੋਣਹਾਰੀ ਦਾ ਪੜ੍ਹਿਆ ਲਿਖਿਆ ਯੋਧਾ। ਮਨ ਤਾਂ ਕਰਦਾ ਸੀ ਮੈਂ ਆਖਰੀ ਕਵਿਤਾ ਉਹਦੀ ਗਾ ਕੇ ਸਮਾਪਤੀ ਕਰਾਂ, ਪਰ ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਸਿੰਘ ਰਿਕਾਰਡ ਯੂਟਿਊਬ ਚੈਨਲ ਦੇ ਉੱਤੇ ਉਹ ਕਵਿਤਾ ਪਾਈਏ, ਨਹੀਂ ਭੁੱਲਣਾ ਨਹੀਂ ਭੁੱਲਣਾ ਚੇਤਾ ਤੇਰਾ ਵੀ। ਉਹਨੂੰ ਕਵਿਤਾ ਨੂੰ ਵੇਖਣ ਦਾ ਯਤਨ ਕਰਿਓ, ਸੁਣਨ ਦਾ ਯਤਨ ਕਰਿਓ। ਮੇਰੇ ਪ੍ਰੋਗਰਾਮਾਂ ਦੀ ਬਾਤ ਨਹੀਂ ਹੈ, ਪ੍ਰੋਗਰਾਮ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਹਿਲਾਂ ਬੜੇ ਨੇ। ਤੁਹਾਡੀ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਦਾ ਸ਼ਰਧਾ ਭਰਿਆ ਫੁੱਲ ਹੋਵੇਗਾ ਬਾਈ ਦੀਪ ਸਿੱਧੂ ਵਾਸਤੇ, ਜੇ ਤੁਸੀਂ ਉਹ ਚੇਤਾ ਤੇਰਾ ਵੇ ਕਵਿਤਾ ਦਾ ਨਾਂ ਹੈ ਯੂਟਿਊਬ ਦੇ ਤੋਂ ਸਰਚ ਕਰਕੇ ਉਹਨੂੰ ਕਿਤੇ ਸ਼ੇਅਰ ਕਰੋਗੇ, ਤੁਹਾਡਾ ਇੱਕ ਇੱਕ ਸ਼ੇਅਰ ਉਹਨਾਂ ਵਾਸਤੇ ਸ਼ਰਧਾ ਦਾ ਫੁੱਲ ਬਣੇਗਾ, ਜਿਹਨੇ ਕਿਤੇ ਹੱਕ ਅਤੇ ਸੱਚ ਦੀ ਆਵਾਜ਼ ਅਤੇ ਦੋ ਮਹੀਨਿਆਂ ਦੇ ਅੰਦਰ ਨੌਜਵਾਨਾਂ ਦੇ ਵਿੱਚ ਇੱਕ ਨਵੀਂ ਰੂਹ ਹੋਰ ਪੈਦਾ ਕਰਨ ਦਾ ਯਤਨ ਕੀਤਾ। ਗੁਰੂ ਬਾਬਾ ਕਿਰਪਾ ਕਰੇ ਆਹੋ ਇਹੋ ਜਿਹਾ ਯੋਧੇ, ਕਿਉਂਕਿ ਬੜਿਆਂ ਬੜਿਆਂ ਲੋਕਾਂ ਨੇ ਉਹਨਾਂ ਦੇ ਉੱਤੇ ਵੀ ਉਂਗਲੀਆਂ ਚੱਕੀਆਂ, ਕਿਸੇ ਨੇ ਗਦਾਰ ਕਿਹਾ, ਕਿਸੇ ਨੇ ਉਹਦੇ ਚਿਹਰੇ ਮੁਹਾਂਦਰੇ ਵਾਲੀਆਂ ਵੇਖ ਉਂਗਲੀਆਂ ਚੱਕੀਆਂ ਵੀ ਇਹਦੀ ਦਾੜੀ ਕੱਟੀ ਹੈ, ਇਹਨੇ ਐਂ ਕੀਤਾ, ਇਹਨੇ ਉਹ ਕੀਤਾ। ਸਿੱਖ ਗੁਰੂ ਬਣਾਉਂਦਾ। ਜਿੱਦਣ ਜਰਨਲ ਵੈਦਿਆਂ ਨੂੰ ਸੋਧਿਆ ਸੀ ਪੂਨੇ ਦੀ ਧਰਤੀ ਦੇ, ਉੱਦਣ ਭਾਈ ਸੁੱਖਾ ਤੇ ਜਿੰਦਾ ਵੀ ਰੂਹ ਪੋਸ਼ ਸਨ। ਜਾਗ ਲੱਗਣਾ ਚਾਹੀਦਾ। ਮੈਂ ਇੱਥੇ ਆਪਾਂ ਬਾਟਾ ਤਿਆਰ ਕਰ ਦਈਏ ਅੰਮ੍ਰਿਤ ਦਾ, ਅਤੇ ਤੁਸੀਂ ਗੁਰੂ ਦੀ ਕਿਰਪਾ ਤੋਂ ਬਗੈਰ ਇੱਕ ਘੁੱਟ ਨਹੀਂ ਭਰ ਸਕਦੇ ਉਹਦੇ ਵਿੱਚੋਂ, ਇੱਕ ਘੁੱਟ ਗੁਰੂ ਚਾਹਵੇ ਤਾਂ ਤੁਸੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਸਕਦੇ ਹੋ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਉਹ ਅੰਮ੍ਰਿਤ ਛਕ ਲੈਂਦਾ, ਕਿਉਂਕਿ ਮੈਂ ਜ਼ਿੰਦਗੀ ਵਿੱਚ ਉਹਦੇ ਨਾਲ ਦੋ ਮੁਲਾਕਾਤਾਂ ਕੀਤੀਆਂ ਜੀ। ਇੱਕ ਵਾਰੀ 15 ਮਿੰਟ ਮਿਲੇ ਸੀ, ਇੱਕ ਵਾਰੀ 1 ਘੰਟਾ। ਉਹਦੇ ਅੰਦਰਲੇ ਜਜ਼ਬਾਤ ਜਿਹੜੇ ਕੌਮ ਵਾਸਤੇ ਸੀ ਨਾ, ਉਹ ਹੁਣ ਦੇ ਸਮੇਂ ਵਿੱਚ ਜਾਂ ਮੈਂ ਜਾਣਦਾ ਜਾਂ ਵਾਹਿਗੁਰੂ ਜਾਣਦਾ, ਤਾਂ ਜਾਂ ਜਿਹੜੇ ਉਹ ਜਿਹੜਾ ਨੇ ਉਹਦੇ ਨਾਲ ਮਿਲ ਕੇ ਬੈਠ ਕੇ ਗੱਲਾਂ ਕੀਤੀਆਂ ਉਹ ਜਾਣਦੇ ਨੇ। ਬਾਈ ਦੀਪ ਸਿੱਧੂ ਦੀ ਆਤਮਾ ਦੀ ਸ਼ਾਂਤੀ ਤੇ ਮਹਾਂਪੁਰਖਾਂ ਦੀ ਘਾਲ ਕਮਾਈ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋ ਸਾਂਝਾ ਜਕਾਰਾ ਬੁਲਾ ਦੇ ਭਾਈ ਜਾਂਦਿਆਂ ਫਤਿਹ ਦੀ ਸਾਂਝ ਪਾਓ। ਤੁਹਾਡਾ ਆਪਣਾ ਢਾਡੀ ਜਥਾ, ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਥਾ, ਭਾਈ ਸੁਰਜੀਤ ਸਿੰਘ ਵਾਰਸ ਪਿੰਡ ਨੰਗਲ ਫਤਿਹਗੜ੍ਹ ਜਲੰਧਰ ਸ਼ਹਿਰ, ਛੱਪੇ ਕਾਰਡ ਕੋਲੇ ਕਿਸੇ ਨੂੰ ਲੋੜ ਹੋਵੇ ਲੈ ਸਕਦੇ ਹੋ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋਮੇਰ, ਬੁਲਾਓ ਫਤਿਹ ਪਾਓ ਫਤਿਹ, ਬੈਠੋ ਸੱਜ ਕੇ ਕਹਿ ਦਿਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ